जस टीवी देख रहे हो तुसी, मैं केपी सिंह टू द पॉइंट वे तुहाडा स्वागत करता। कैप्टन अमरिंदर सिंह दी सरकार ते एक अजिहा संकट आया कि उस संकट दे विचाले हुण मामला लंच तक पहुँच गया कि रूसिया नूं मना लिया जावे। पर सवाल कल्ला सियासी संकट दा हुंदा तां शायद ये मामला इत्थे निबड़ जांदा। संकट तां शराब दे नाल आउण वाले मालिए दा हैगा, उस दा जिक्र किते सरकार भुलता नहीं गई, जां उस मसले ते मिट्टी तां नहीं पै गई जिहड़ी शराब समगली दा मुद्दा या शराब माफिया दा मुद्दा है, उस ते मिट्टी तां नहीं पै गई। सवाल साडा ओह वी होवेगा, पर सवाल इह वी होवेगा कि सुखजिंदर रंधावा ते अमरिंदर सिंह राजा वड़िंग ते प्रगट सिंह जिहड़ी प्रैस कॉन्फ्रेंस करते हैं, उस प्रैस कॉन्फ्रेंस दे विच जिहड़ियां चीज़ां उन्होंने दसियां उहदा मतलब है की है। कुल मिला के एक सवाल समझण की कोशिश करां कि कैप्टन दे लंच विच किहड़ा तड़का लग्या। प्रैस कॉन्फ्रेंस दे विच माझे तो कैबिनेट मंत्री वो विचाले बैठते हैं, तो आस पास मालवे तो दुआबे तो विधायक बैठते हैं। पंजाब के तिने इलाकों की गल किन्नी सुनाई इन्होंने, पर पंजाब के असली संकट की गल इन्होंने किन्नी सुनाई, ये सारे मसले है पहले इन्हों के बयान सुन लिए। नैचुरली जिहड़ा उस वेले दा नीति ऑफिसर है जिहड़ा हैड कर रहा है, मैं समझदा कि उहदी रिस्पोंसिबिलिटी बनती है, उहदी जिम्मेदारी बनती है कि आबकारी जिहड़ी नीति दे विच जिहड़ा साडा एसटीमेट बजट सी अगर उहदे विच डाउनफॉल आउंदा है तो वह जिम्मेदार बनता। कोई भी बंदा अगर मेरे घर कोई व्यक्ति कोई गल होंदी है, मेरा बच्चा कोई गलत गल करता जां कोई घर गलत गल होंदी है, तो मैं लगता कि हैड ऑफ द जिहड़ा घर होंदा बंदा वह जिम्मेदार खड़ा है। जिहड़े पंजाब दे विच पिछले दिनों तो जिहड़ा चल रहा उहदे बारे गलबात की और चीफ सैकटरी ते जो उन्होंने पूछा उन्होंने दस दिता गया कि चीफ सैकटरी साहब का जो एटीट्यूड से उस दिन वो ठीक नहीं सी, और जिस तरीके दे नाल उन्होंने गल की और कोई भी आदमी टॉलरेट नहीं कर सकता, वो सारी गल्लां दसन दे नाल उन्होंने ये सानू कहा कि मैनू टाइम दिओ, इहदे बारे मैं सोचांगा और इहदे ते जरूर कोई ना कोई आपां एक्शन करांगे। ये साडी अज दी जिहड़ी मीटिंग सीगी। देखो कारपोरेशन दो जगह पर चल रही हैगी, सक्सैसफुल चल रही है, मैनू ऐ लगता हुंदा भी ट्राई करन च कोई हर्ज नहीं है, क्योंकि जे उहदा नाल साडा रेवीन्यू वध सकदा क्यों नहीं, क्योंकि जे इहदे विच भी लीकेज हैगी तां है, प्रॉब्लम तो है, लेकिन उहदा सल्यूशन भी तो कितें ना कितें कोई नवीं चीज़ां करके तो उहदी जे रेवीन्यू जनरेशन वध सकदी है तो क्यों नहीं वधाउणी चाहीदी। वड्डा सवाल इस डिबेट में इको पूछा जाएगा, वड्डा सवाल यह पूछा कि कैप्टन की लंच मेजबानी ने मालिए ते माफिए चो किहड़ा संकट खत्म किया। इस वड्डे सवाल से चर्चा करांगे, पैनल साडा मौजूद है, उन्हां दा तारुफ करा रहे हैं दविंदर पाल, जिन्हां दे बारे अक्सर तुसीं जिन्हां दा लिखिया होया पढ़ते रहे हो। तो दविंदर पाल वो पत्रकार हैगे जिहड़े सरकार दीआं अंदरलीआं खबरां कढ के तुहाडे सामने लिआउंदे आ, ते दविंदर पाल वो पत्रकार आ जिन्हां ते अटैक भी हो चुके आ, ते अटैक होण तो बाद चंडीगढ़ पुलिस उन्होंने माड़ा वर्तारा भी करती है। ये वो पत्रकार है इसलिए वर्तारा होंगे कि जो अंदर खबर पत्रकार कढ़ता है तो फिर उन्होंने निशाने पर भी लिया जाता है। तो दविंदर पाल हरा तो समझने की कोशिश करेंगे पूरे मामले में असल च है की आ, अंदरली खबर की हैगी। दविंदर पाल तुहाडा बहुत स्वागत है सर। शुक्रिया जी। मुहम्मद खालिद पोलिटिकल एनालिस्ट तौर पर विचरते हैं, मुहम्मद खालिद अक्सर इन्हों मसलों पर बोलते रहते हैं, आपकी टिप्पणी करते रहते हैं। डॉक्टर मुहम्मद खालिद तो समझने की कोशिश करा कि असल में लंच डिप्लोमेसी का मतलब है कि है, लंच डिप्लोमेसी सियासी संकट दूर करने लिए है जां पंजाब के खजाने जो चूना लग रहा उस संकट को भी दूर करेगी। ये लंच डिप्लोमेसी पहली बार नहीं हुई, इस तो पहला भी हो चुकी है। डॉक्टर मुहम्मद खालिद तुहाडा बहुत स्वागत है सर। थैंक यू, थैंक यू। दविंदर पाल जी, सब तो पहला सवाल तुम्हें करना चाहूँगा। दविंदर पाल जी, एक पत्रकार जो प्रैस कॉन्फ्रेंस में जाता जो प्रैस कॉन्फ्रेंस में सुनता तो उनके चेहरे जरूर पढ़ता, हो ये चेहरे तुम भी पढ़े होंगे ना, तिना चेहरे तो तुम अच्छ पहला पता की लग्या, पहला मैं वो समझना चाहूँगा। देखो जी, सब तो पहला तो सानू ओवरऑल इशू नू समझण दी लोड़ है, मुद्दा की है। जिहड़ा तुसीं कह रहे हो भी कैप्टन अमरिंदर सिंह चीफ मिनिस्टर जां उहदी सरकार नू कोई खतरा है, ये गल भुल जाओ नंबर एक। नंबर दो, ते इह पोलिटिकल मुद्दा ही है नहीं जी, जो मेरी नज़र मुताबिक जिन्ना क मैं इस गल नू सारी नू एनालिसिस कीता है। शराब दा रेवन्यू जिहड़ा है पंजाब दे विच पहली बारी नहीं घटिया, जदों तो कैप्टन अमरिंदर सिंह दी अगवाई हेठ सरकार बनी है 2017 तो हर साल घटदा हुंदा है। मैं किसी नू क्लीन चिट नहीं दिंदा, जे चीफ सैकटरी दे मुंडे ते एक्साइज दा कम करन दे दोष लगे ने तो बहुत ही अनफॉर्चुनेट कहा जा सकता है भी एक ब्यूरोक्रेसी का हैड
ਉਹਦਾ ਕੋਈ ਪਰਿਵਾਰ ਦਾ ਮੈਂਬਰ ਜਾਂ ਬੇਟਾ ਜਾਂ ਕੋਈ ਹੋਰ ਕੋਈ ਵੀ ਹੋਵੇ ਉਸ ਤਰ੍ਹਾਂ ਦਾ ਧੰਦਾ ਕਰੇ, ਉਸ ਤਰ੍ਹਾਂ ਦਾ ਬਿਜ਼ਨਸ ਕਰੇ ਜਿਸ ਡਿਪਾਰਟਮੈਂਟ ਦੀ ਨਿਗਰਾਨੀ ਉਹਦਾ ਕਰੀਬੀ ਰਿਸ਼ਤੇਦਾਰ ਜਾਂ ਉਹਦਾ ਬਾਪ ਕਰਦਾ ਹੋਵੇ। ਇਹ ਇਦੋਂ ਮੰਦਭਾਗੀ ਕੋਈ ਗੱਲ ਜਿਹੜੀ ਹੈ ਸਾਡੇ ਸਿਸਟਮ ਦੇ ਵਿੱਚ, ਸਾਡੇ ਬਿਊਰੋਕਰੈਟਿਕ ਸਿਸਟਮ ਕਹਿ ਲਓ, ਸਾਡਾ ਪੋਲੀਟੀਕਲ ਸਿਸਟਮ ਕਹਿ ਲਓ, ਉਹ ਕੋਈ ਹੋ ਨਹੀਂ ਸਕਦੀ। ਕਿਉਂਕਿ ਬਾਦਲਾਂ ਵੇਲੇ ਵੀ ਕੰਫਲਿਕਟ ਆਫ ਇੰਟਰਸਟ ਦਾ ਮੁੱਦਾ ਜਿਹੜਾ ਉਹ ਵਾਰ ਵਾਰ ਉਠਾ ਰਿਹਾ ਹੈ ਵੀ ਬਾਦਲ ਖੁਦ ਹੀ ਬਿਜ਼ਨਸਮੈਨ ਨੇ, ਖੁਦ ਹੀ ਟਰਾਂਸਪੋਰਟ ਦਾ ਧੰਦਾ ਕਰਦੇ ਨੇ, ਹੋਟਲਾਂ ਦਾ ਧੰਦਾ ਕਰਦੇ ਨੇ ਅਤੇ ਖੁਦ ਹੀ ਕੈਬਨਿਟ ਚਲਾਉਂਦੇ ਨੇ। ਇਹ ਇੱਕ ਬਹੁਤ ਵੱਡਾ ਜਿਹੜਾ ਹੈ ਸਵਾਲ ਹੈ, ਬਲਕਿ IAS ਅਫਸਰਾਂ 'ਤੇ ਕੋਡ ਆਫ ਕੰਡਕਟ ਲੱਗਦਾ ਵੀ ਹੈਗਾ ਕੁਛ ਹੱਦ ਤੱਕ। ਜਿਹੜੀ ਗੱਲ ਚੱਲੀ ਸੀ, ਜਿੱਥੋਂ ਗੱਲ ਚੱਲੀ ਸੀ, ਜਿਹੜੀ ਮੀਡੀਆ ਦੇ ਰਾਹੀਂ ਬਾਹਰ ਆਏ ਵੀ ਮਨਪ੍ਰੀਤ ਸਿੰਘ ਬਾਦਲ ਨੇ ਮੀਟਿੰਗ ਦੇ ਵਿੱਚ ਇਹ ਮੁੱਦਾ ਉਠਾਇਆ ਵੀ ਰੈਵਨਿਊ ਲੌਸ ਲਈ ਜ਼ਿੰਮੇਵਾਰ ਕੌਣ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਦੇਖਣ ਦੀ ਲੋੜ ਹੈ ਵੀ ਕਰਨ ਅਵਤਾਰ ਸਿੰਘ ਕੋਲ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਜਿਹੜਾ ਹੈ ਉਹ ਦਸੰਬਰ 'ਚ ਆਇਆ, ਜਿਹੜਾ ਫਾਈਨੈਂਸ਼ੀਅਲ ਈਅਰ 31 ਮਾਰਚ 2020 ਨੂੰ ਖਤਮ ਹੋਇਆ ਹੈ। ਲਾਸਟ 3 ਮੰਥ ਜਿਹੜੇ ਹੈ ਉਹਦੀ ਨਿਗਰਾਨੀ ਕਰਨ ਅਵਤਾਰ ਸਿੰਘ ਨੇ ਕੀਤੀ। ਉਸ ਤੋਂ ਪਹਿਲਾਂ ਰਿਟਾਇਰ ਹੋਇਆ ਇੱਕ IAS ਅਫਸਰ MP ਸਿੰਘ, ਪੰਜਾਬ ਗਾਰਡਰ ਦਾ ਰਹਿਣ ਵਾਲਾ ਅਮਰੀਕਾ UP ਜਾਂ ਬਿਹਾਰ ਦਾ, ਉਹ ਉਹਦੇ ਜਿਹੜੇ ਆ ਉਹ ਅਡੀਸ਼ਨਲ ਚੀਫ ਸੈਕਟਰੀ ਐਕਸਾਈਜ਼ ਐਂਡ ਟੈਕਸੇਸ਼ਨ ਉਸ ਸਨ। ਉਸ ਤੋਂ ਪਹਿਲਾਂ ਵੀ, ਕਿਉਂਕਿ ਓਵਰਆਲ ਜੇ ਦੇਖਿਆ ਜਾਵੇ ਤਾਂ 3 ਸਾਲਾਂ ਦੇ ਵਿੱਚ 15,000 ਕਰੋੜ ਦੇ ਕਰੀਬ ਜਿਹੜਾ ਉਹ ਪੰਜਾਬ ਗੌਰਮੈਂਟ ਨੇ ਰੈਵਨਿਊ ਕਮਾਇਆ। ਸਭ ਤੋਂ ਵੱਡੀ ਗੱਲ ਦੇਖਣ ਵਾਲੀ ਇਹ ਹੁੰਦੀ ਹੈ KP ਜੀ, ਕਿਸੇ ਵੀ ਮੁਲਕ ਦਾ, ਕਿਸੇ ਪਰਿਵਾਰ ਦਾ, ਕਿਸੇ ਸਟੇਟ ਦੀ ਜਿਹੜੇ ਆਮਦਨ ਦੇ ਸਰੋਤ ਹੁੰਦੇ ਨੇ, ਜਦੋਂ ਕੋਈ ਬੰਦਾ ਕਹਿੰਦਾ ਵੀ ਮੈਂ ਤਰੱਕੀ ਕਰਨੀ ਹੈ, ਮੈਂ ਗੁਜ਼ਾਰਾ ਵਧੀਆ ਕਰਨਾ ਹੈ, ਮੈਂ ਥੋੜ੍ਹੀ ਜਿਹੀ ਵਧੀਆ ਜ਼ਿੰਦਗੀ ਜਿਉਣੀ ਹੈ, ਤਾਂ ਉਹਦਾ ਹੁੰਦਾ ਵੀ ਜਿਹੜੇ ਜਿਹੜੇ ਮੇਰੇ ਆਮਦਨ ਦੇ ਸਰੋਤ ਨੇ, ਚਾਹੇ ਉਹ ਖੇਤੀਬਾੜੀ ਹੈ, ਚਾਹੇ ਉਹ ਬਿਜ਼ਨਸ ਹੈ, ਚਾਹੇ ਫੈਕਟਰੀ ਹੈ, ਤਾਂ ਉਹਦੇ 'ਚ ਜਿਹੜੀ ਹੈ ਆਮਦਨ ਜਾਂ ਵਾਧਾ ਹੋਵੇ। ਪੰਜਾਬ ਦੀ ਜਿਹੜੀ ਵੱਡੀ ਆਮਦਨ ਦਾ ਇੱਕ ਵੱਡਾ ਸਰੋਤ ਹੈ ਜਿਹੜਾ, ਉਹ ਸ਼ਰਾਬ ਦੀ ਵਿਕਰੀ ਹੈ। ਜਦੋਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਉਦੋਂ ਵੀ ਪੋਲੀਟੀਕਲ ਜਮਾਤ 'ਤੇ ਇਹ ਦੋਸ਼ ਲੱਗਦੇ ਸੀ ਵੀ ਇੱਥੇ ਸ਼ਰਾਬ ਮਾਫੀਆ ਬੁਰੀ ਤਰ੍ਹਾਂ ਐਕਟਿਵ ਹੈ ਅਤੇ ਸ਼ਰਾਬ ਮਾਫੀਆ ਕਾਰਨ ਹੀ ਜਿਹੜੀ ਆ ਉਹ ਸਰਕਾਰੀ ਖਜ਼ਾਨੇ ਦੀ ਲੁੱਟ ਹੋ ਰਹੀ ਹੈ। ਹੁਣ ਆਪਾਂ ਉਸੇ ਦੌਰ 'ਤੇ ਆਈਏ, ਫਿਰ ਵੀ ਮੈਂ ਇਹ ਗੱਲ ਕਹੂੰਗਾ, ਅਕਾਲੀਆਂ 'ਤੇ ਲੁੱਟ ਦੇ ਦੋਸ਼ ਲੱਗੇ, ਪਰ 2012 ਤੋਂ 2017 ਦਾ ਪੀਰੀਅਡ 5 ਸਾਲਾਂ ਦਾ ਉਹਨਾਂ ਦੇ ਕੈਸਾ ਸੀ, ਲੁੱਟਿਆ ਵੀ ਹੋਊ, ਮੈਂ ਕੋਈ ਇਹ ਨਹੀਂ ਕਹਿੰਦਾ ਵੀ ਕੋਈ ਕਿਸੇ ਗੱਲੋਂ ਦੁੱਧ ਧੋਤੇ ਹੋਣਗੇ, ਪਰ ਫਿਰ ਵੀ ਜਿਹੜੀ ਓਵਰਆਲ ਐਵਰੇਜ ਇਨਕਰੀਜ਼ ਸੀ ਰੈਵਨਿਊ ਦੇ ਵਿੱਚ, ਉਹ 12.8% ਜਾਂ 12.6% ਸੀ, ਜਿਹੜੀ ਕਿ ਹੁਣ ਬਣਦੀ ਹੈ ਉਹ ਮਸਾਂ 2% ਦੇ ਕਰੀਬ ਬਣਦੀ ਹੈ। ਜੇ 12.8% ਦੇ ਹਿਸਾਬ ਨਾਲ ਵੀ ਪੰਜਾਬ ਦਾ ਰੈਵਨਿਊ, ਪੰਜਾਬ ਦਾ ਮਾਲੀਆ ਵਧਿਆ ਹੁੰਦਾ ਐਕਸਾਈਜ਼ 'ਚੋਂ, ਤਾਂ ਉਹ ਜਿਹੜਾ ਰੈਵਨਿਊ 20,000 ਕਰੋੜ 3 ਸਾਲਾਂ ਦੇ ਵਿੱਚ ਬਣ ਸਕਦਾ ਸੀ, ਜਿਹੜਾ ਕਿ ਇਹਨਾਂ ਨੇ 15,000 ਕਰੋੜ ਆਇਆ ਤਕਰੀਬ। ਠੀਕ ਹੈ ਜਿੰਦਰਪਾਲ, ਜਿਹੜੀ ਗੱਲ ਤੁਸੀਂ ਕਹਿ ਰਹੇ ਕਿ ਤੁਹਾਨੂੰ ਇਹ ਸਿਆਸੀ ਸੰਕਟ ਨਹੀਂ ਜਾਪਦਾ ਗਾ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ ਕੋਈ ਖਤਰਾ ਨਹੀਂ ਗਾ, ਅਸਲ ਵਿੱਚ ਸੰਕਟ ਹੈ ਕਿਹੜਾ ਸਰ? ਫਿਰ ਮੈਨੂੰ ਇਹ ਲੱਗਦਾ ਵੀ ਇਹ ਤਾਂ ਸਿਰਫ ਆਪੋ ਆਪ ਦੇ ਮੁੱਦੇ ਨੇ। MLA ਦੇ ਕੋਈ MLA ਮੰਤਰੀ ਬਣਨ ਨੂੰ ਫਿਰਦਾ ਹੈ, ਕੋਈ ਜਿਹੜਾ ਮਨਿਸਟਰ ਆਪਦੇ ਨੰਬਰ ਬਣਾਉਣ ਨੂੰ ਫਿਰਦਾ ਹੈ, ਕੋਈ ਮਨਿਸਟਰ ਚੰਗਾ ਡਿਪਾਰਟਮੈਂਟ ਲੈਣ ਨੂੰ ਫਿਰਦਾ ਹੈ। ਜਿੰਦਰਪਾਲ ਜੀ, ਫਿਰ ਮੈਨੂੰ ਇੱਕ ਚੀਜ਼ ਸਾਫ਼ ਕਰ ਦਿਓ ਨਾ, ਇੱਕ ਚੀਜ਼ ਮੈਨੂੰ ਸਾਫ਼ ਕਰ ਦਿਓ, ਫਿਰ ਇਹ 3 ਚਿਹਰੇ ਜਿਹੜੇ ਸਾਹਮਣੇ ਬੈਠੇ ਸੀ ਪ੍ਰੈਸ ਕਾਨਫਰੰਸ, ਇਹਨਾਂ ਚਿਹਰਿਆਂ 'ਤੇ ਕੀ ਲਿਖਿਆ ਹੋਇਆ ਸੀਗਾ? ਨਵਜੋਤ ਸਿੰਘ ਸਿੱਧੂ ਲਿਖਿਆ ਹੋਇਆ ਸੀਗਾ, ਕੈਪਟਨ ਅਮਰਿੰਦਰ ਸਿੰਘ ਲਿਖਿਆ ਹੋਇਆ ਸੀ, ਮਾਲਵਾ ਮਾਝਾ ਦੁਆਬਾ ਲਿਖਿਆ ਹੋਇਆ ਸੀ, ਜਾਂ ਵਜ਼ਾਰਤ ਕੋਈ ਲਿਖੀ ਹੋਈ ਸੀ ਕਿ ਅਸੀਂ ਵਜ਼ਾਰਤ ਦੀ ਪੌੜੀ ਚੜ੍ਹਨੀ? ਕੀ ਲਿਖਿਆ ਹੋਇਆ ਸੀ ਸਰ? ਫਿਰ ਮੈਂ KP ਜੀ ਉਹੀ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਮੈਨੂੰ ਲੱਗਦਾ ਵੀ ਇਹ ਫੇਸ ਸੇਵਿੰਗ ਹੈ। ਕੈਪਟਨ ਅਮਰਿੰਦਰ ਸਿੰਘ ਚੀਫ ਮਿਨਿਸਟਰ ਨੇ ਬੁਲਾਇਆ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਜ਼ਿਆਦਾ ਰੌਲਾ ਪਾਇਆ ਸੀ, ਰੌਲਾ ਪਾਇਆ ਸੀ ਤਾਂ ਸਭ ਤੋਂ ਜ਼ਿਆਦਾ ਟਵੀਟ ਵੀ ਕੀਤੇ ਸੀ। ਟਵੀਟ ਹੁਣ ਪੋਲੀਟੀਕਲ ਜਮਾਤ ਦਾ ਕੀ ਹੁੰਦਾ, ਪੋਲੀਟੀਸ਼ੀਅਨ ਦਾ ਕੀ ਹੁੰਦਾ, ਉਹਨਾਂ ਨੇ ਲੋਕਾਂ 'ਚ ਜਾਣਾ, ਲੋਕਾਂ 'ਚ ਮੂੰਹ ਦਿਖਾਉਣਾ ਹੈ। ਤਾਂ ਹੁਣ ਜੋ ਮੇਰੇ ਕੋਲ ਇਨਫੋਰਮੇਸ਼ਨ ਹੈ, ਅੰਦਰਲੀ ਇਨਫੋਰਮੇਸ਼ਨ ਹੈ, ਪੰਜਾਬ ਦਾ ਚੀਫ ਸੈਕਟਰੀ ਨਹੀਂ ਬਦਲਿਆ ਜਾ ਰਿਹਾ। ਤਾਂ ਜਿਹੜੇ ਮੰਤਰੀਆਂ ਨੇ ਕੈਬਨਿਟ ਮੀਟਿੰਗ ਦੇ ਵਿੱਚ ਇਹ ਕਿਹਾ ਸੀ ਵੀ ਅਸੀਂ ਜਿਸ ਮੀਟਿੰਗ ਦੇ ਵਿੱਚ ਕਰਨ ਅਵਤਾਰ ਸਿੰਘ ਹੋਊਗਾ ਉਹ ਮੀਟਿੰਗ ਅਟੈਂਡ ਨਹੀਂ ਕਰਾਂਗੇ, ਤਾਂ ਉਹਨਾਂ ਦਾ ਸਟੈਂਡ ਕੀ ਹੈ? ਜਾਂ ਤਾਂ ਉਹ ਮੰਤਰੀ ਦੇ ਉਹਦੇ ਤੋਂ ਅਸਤੀਫਾ ਦੇ ਦੇਣ। ਇਸ ਲਈ ਜਿਹੜੀ ਮੈਨੂੰ ਲੱਗਦਾ ਵੀ ਇਹ ਜਿਹੜੀ ਸਾਰੀ ਹੈ ਇਹ ਫੇਸ ਸੇਵਿੰਗ ਐਕਸਰਸਾਈਜ਼ ਹੈ। ਇਹਨਾਂ 'ਚ ਫੇਸ ਸੇਵਿੰਗ 'ਚ ਇਕੱਲਾ ਆਪਾਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਕਹਿ ਸਕਦੇ ਹਾਂ, ਬਾਕੀ ਤਾਂ ਦੋਨੋਂ ਮਿਨਿਸਟਰ ਹੈ ਹੀ ਨਹੀਂ, ਖੈਰ ਇਹ ਬਾਕੀ ਤਾਂ ਇੱਕ MLA ਹੈ, ਇੱਕ ਚੀਫ ਮਿਨਿਸਟਰ ਦਾ ਐਡਵਾਈਜ਼ਰ ਹੈ, ਉਹਦੇ ਬਾਰੇ ਵੀ ਕਾਫੀ ਰੌਲਾ ਪੈਂਦਾ ਰਿਹਾ ਕਿ ਉਹਨੇ ਅਸਤੀਫਾ ਦਿੱਤਾ ਆਪਦੇ।
चलो ठीक है जोगिंदर, मैं वापस आऊँगा। तुम बहुत इंपोर्टेंट गलत इस सैगमेंट के कही हैं मोहम्मद खाली तौर को वापस आ रहे, एक छोटा ब्रेक लवेंगे, ब्रेक तो वापस आवा कि सियासी संकट नहीं है गा, पर जी गल जोगिंदर पाल हरा ने कहती है कि कैप्टन अमरिंदर सिंह की सरकार को कोई संकट नहीं है गा, ये अपने आप महत्वपूर्ण गल है। पर इस जी गल उन्होंने की है कि मुख सकत्र नहीं बदलया जा रहा, जो मुख सकत्र नहीं बदलया जा रहा तो फिर वजीर ने वजारत ने जो विरोध किया उस विरोध का स्टैंड की हैगा, तो उस स्टैंड के फेस सेविंग वाला जो मुद्दा वो क्यों खड़ा हो गया, कुल मिला के पंजाब के खजाने के संकट का जिक्र किन्ना होगा। ब्रेक तो वापस आके यह सवाल होगा। इतने वाला सवाल असं पूछ रहे इस डिबेट में कैप्टन की लंच मेजबानी ने माली ते माफिया चों किहड़ा संकट खत्म किया, इस सवाल से ही वापस आए हैं। डॉक्टर मोहम्मद खालिद जी, सर जो दविंदर पाल हरा ने जिक्र किया है सारे मसले का कि सानू मसले की अंदरूनी स्टोरी अंदरूनी कहानी समझ जरूरत हैगी, खालिद साहब तुहानू सर की समझ आता, दविंदर पाल हरा वांगू समझ आता या कुछ वखरा समझ आ रहा? नहीं देखो इदा हैगा कि ये मसला मैं थोड़ा पोलिटिकली समझदा क्योंकि जिथे तक एम एल ए का सवाल है पंजाब दे ते मंत्रियों का सवाल है, बड़ी देर तो आप देख रहे हैं डिससैटिस्फैक्शन मंत्रियों च भी और एम एल एज भी हैगी है। पहला भी कई एम एल ए नाराज होकर बह गए, फिर उन्होंने एडवाइजर बनाया गया। इस तरीके आप देखते हैं कई एम एल ए और मंत्री डिफरेंट ट्यून्स के ट्वीट करते रहते हैं, जिहड़ा कि सरकार दे इदा लगता है कि सरकार दे अंदर जिहड़ी हैगी है डिसयूनिटी है, जबकि यूनिटी बहुत जरूरी होंदी है किसी भी डेमोक्रेटिक प्रोसैस दे विच कैबिनेट दे अंदर। जिथे तक सवाल हैगा रेवन्यू का, रेवन्यू का लॉस होया इहदे च कोई दो राय नहीं हन, और रेवन्यू का लॉस कॉन्फ्लिक्ट ऑफ इंट्रस्ट करके होया या पॉलिटिशियंस का जिहड़ा इंट्रस्ट शराब दे कारोबार दे विच शुरू तो ही चले आ रहा है उहदी वजह करके होया। उहदे विच अलग अलग जिहड़े मंत्री और एम एल ए उन्हां दा अलग अलग नज़रिया हैगा, लेकिन इन्ना जरूर है कि डिसकंटेंटमेंट कितना किते है पोलिटिकली, और वो डिसकंटेंटमेंट की वजह करके एक प्रैशर सरकार दे उपर है कि उन्हां मंत्रियां या एम एल ए नूं जिन्हां नूं या तो जिवें कि महकमे नहीं मिले या जिन्हां नूं कोई पोजिशन नहीं मिली या जिहड़े अपने आप नूं साइडलाइन फील कर रहे हैं, उन्हां सारयां दा एक प्रैशर सरकार दे उपर है, जिसी वजह करके जिहड़ी लंच डिप्लोमेसी या डिनर डिप्लोमेसी हुंदी है वो इसी वजह करके हुंदी है। सर इहदा मतलब पंजाब दे घटदे खजाने दा जां खजाने नूं लगदे चूने दा किसे नूं कोई फर्क नहीं पै रिहा, सब आपदा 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 आपदी डफली चक्की फिरदे आ? मैं तुहानूं दसदा वी सरकार दे खजाने दे विच अज दी तरीक दे विच जिहड़े स्टेट गवर्नमेंट्स है सिर्फ दो आमदनी दे साधन है मेन, एक जीएसटी है और दूसरा तुहाडा एक्साइज है, और एक्साइज का मेजर हिस्सा जिहड़ा हैगा वो शराब तो आता है। इस करके शराब का अगर रेवन्यू घटदा है स्टेट का उहदा जिहड़ा हैगा इंपैक्ट भी पैंदा खरजाने के उपर और उहदी रिफलैक्शन सरकार की करनी के उपर भी पैंदी है। इहदा मतलब है सरकार या तो जान बुझ के या विच कोई बंदे बैठे जिहड़े हैगे खोरा ला रहे हैं, और जिहड़ा खोरा लग रहा है वो सरकार दे विच जिहड़े इंपोर्टेंट पोजिशन से बैठे हैं चाहे ब्यूरोक्रेट्स। नहीं मोहम्मद खालिद साहब, मेरा सवाल यह सी सर, इन्हां लोकां नूं जिहड़े लोक कैप्टन साहब नूं लंच करके आए इन्हां नूं पंजाब दे खजाने की फिक्र हैगी है जां आपदी फिक्र है? मेरा सवाल तो यह सर, मैं तो अगर पंजाब दे खजाने की फिक्र होवे तां सारे बैठ के गल करन कि भी किस तरीके दे नाल उहनूं वधाया जा सकदा है। उहदे विच अलग अलग ट्यून्स दे विच अगर गल करदे आ मंत्री ते एमएलए ਇਹਦਾ ਮਤਲਬ ਹੈ ਉਸ ਆਪਣੀ ਆਪਣੀ ਡਫਲੀ ਵਜਾਣਾ ਚਾਹੁੰਦੇ ਆ ਨਾ ਕਿ ਉਹਨਾਂ ਨੂੰ ਖਜ਼ਾਨੇ ਦੇ ਬਾਰੇ ਕੋਈ ਇੰਨਾ ਫਿਕਰ। ਠੀਕ ਹੈ, ਠੀਕ ਹੈ ਸਰ ਖਾਲੀ ਸਾਹਿਬ। ਦਵਿੰਦਰ ਪਾਲ ਜੀ, ਤੁਸੀਂ ਜਿਹੜੀ ਗੱਲ ਕਹੀ ਹੈ ਕਿ ਮੁੱਖ ਸਕੱਤਰ ਨੂੰ ਨਹੀਂ ਬਦਲਿਆ ਜਾ ਸਕਦਾ, ਉਹਦਾ ਰਿਟਾਇਰਮੈਂਟ 'ਚ ਵੀ ਵਕਤ ਥੋੜ੍ਹਾ ਰਹਿ ਗਿਆ ਹੈਗਾ, ਪਰ ਸੁਖਜਿੰਦਰ ਸਿੰਘ ਰੰਧਾਵਾ ਜਦੋਂ ਬਾਹਰ ਆਉਂਦੇ ਆ ਉਹ ਕਹਿੰਦੇ ਆ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਮੈਨੂੰ ਸਮਾਂ ਦੇ ਦਿਓ, ਮੈਂ ਕੋਈ ਨਾ ਕੋਈ ਐਕਸ਼ਨ ਜ਼ਰੂਰ ਲਊਂਗਾ। ਸਰ ਇਹਦਾ ਮਤਲਬ ਕੀ ਹੈ ਦਵਿੰਦਰ ਪਾਲ? ਇੱਕ ਚੀਜ਼ ਮੈਂ ਇਹ ਸਮਝਣਾ ਚਾਹੁੰਦਾ, ਇੱਕ ਚੀਜ਼ ਇਹ ਹੈ ਜੇ ਅੰਦਰਲੀ ਖਬਰ ਇਹ ਕਹਿੰਦੀ ਹੈ ਕਿ ਮੁੱਖ ਸਕੱਤਰ ਨਹੀਂ ਬਦਲਿਆ ਜਾਊਗਾ, ਇਹਦਾ ਮਤਲਬ ਰੰਧਾਵਾ ਸਾਹਿਬ ਨੇ ਵੀ ਬਾਹਰ ਆ ਕੇ ਸਿਰਫ ਇਹ ਸਬੂਤ ਦਿੱਤੇ ਆ ਕਿ ਸਾਡੀ ਉੱਥੇ ਬੜੀ ਆਰਾਮ ਨਾਲ ਗੱਲ ਹੋਈ ਹੈ, ਮਤਲਬ ਚਿਹਰੇ ਉਤਰੇ ਹੋਏ ਸੀ। ਮੇਰਾ ਫਿਰ ਚਿਹਰੇ ਤੇ ਸਵਾਲ ਹੈ ਦਵਿੰਦਰ ਪਾਲ। ਮੈਨੂੰ ਇਹ ਲੱਗਦਾ ਹੈ ਵੀ ਅਲਟੀਮੇਟਲੀ ਕੀ ਹੋਣਾ ਹੈ, ਵਿੱਚ ਵਿਚਾਲੇ ਪੈ ਕੇ ਚੀਫ ਮਿਨਿਸਟਰ ਨੇ ਚੀਫ ਸੈਕਟਰੀਜ਼ ਤੇ ਮਿਨਿਸਟਰ ਦਾ ਸਮਝੌਤਾ ਕਰਾ ਦੇਣਾ ਹੈ, ਕੋਈ ਇੱਕ ਚੀਫ ਸੈਕਟਰੀ ਸੌਰੀ ਫੀਲ ਕਰ ਲੂ, ਕੁਛ ਹੋਰ ਖਾ ਲੂ, ਜੇ ਕਿਸੇ ਈਗੋ ਮਸਲਾ ਈਗੋ ਦਾ ਹੈ। ਜਿਹੜੀ ਗੱਲ ਕੀਤੀ ਤੁਸੀਂ ਵਾਰ ਵਾਰ ਕਹਿ ਰਹੇ ਹੋ, ਪੰਜਾਬ ਦਾ ਕਿਸੇ ਨੂੰ ਦਰਦ ਨਹੀਂ, ਜੇ ਪੰਜਾਬ ਦਾ ਦਰਦ ਹੁੰਦਾ ਤਾਂ ਜਿਹੜਾ ਪੰਜਾਬ ਦੇ ਸਿਰ ਕਰਜ਼ਾ ਹੈ ਉਹ 2.5 ਲੱਖ ਕਰੋੜ ਦਾ ਹੁੰਦਾ। ਪੰਜਾਬ ਦੀ ਮਾਈਨਿੰਗ ਦਾ ਹਾਲ ਦੇਖ ਲਓ, ਪੰਜਾਬ ਦੀ ਮਾਈਨਿੰਗ ਤੋਂ ਆਮਦਨ ਕਿੱਥੇ ਚਲੀ ਗਈ, ਕਿੰਨੀ ਕੁ ਰਹਿ ਗਈ? ਕੀ ਸੱਤਾ ਬਦਲਣ ਦੇ ਨਾਲ ਰੇਤੇ ਦੀ ਮਾਈਨਿੰਗ ਕੰਟਰੋਲ ਹੋ ਗਈ? ਕੀ
ਜਿਹੜਾ ਹੈ ਕੇਵਲ ਮਾਫੀਆ ਖਤਮ ਹੋ ਗਿਆ ਕਿ ਜਿਹੜਾ ਹੈਗਾ ਸ਼ਰਾਬ ਮਾਫੀਆ ਖਤਮ ਹੋ ਗਿਆ ਕਿ ਟਰਾਂਸਪੋਰਟ ਮਾਫੀਆ ਖਤਮ ਹੋ ਗਿਆ ਕਿਹੜਾ ਮਾਫੀਆ ਖਤਮ ਹੋ ਗਿਆ ਇਹ ਗੱਲਾਂ ਸਪਸ਼ਟ ਕਰਦੀਆਂ ਗੌਰਮੈਂਟ ਦੀ ਨੀਅਤ ਤੇ ਨੀਤੀ ਨੂੰ ਜਦੋਂ ਨੀਅਤ ਤੇ ਨੀਤੀ ਸਪਸ਼ਟ ਨਹੀਂ ਹੋਊਗੀ ਪਹਿਲਾਂ ਲੁੱਟਮਾਰ ਵਾਲੀ ਚੱਲੂਗੀ ਜਾਂ ਸ਼ੱਕੀ ਚੱਲੂਗੀ ਜੋ ਵੀ ਕਹਿ ਲਈਏ ਆਪਾਂ ਤਾਂ ਉੱਥੋਂ ਲੱਗਦਾ ਵੀ ਪੰਜਾਬ ਦਾ ਜਾਂ ਪੰਜਾਬੀਆਂ ਦਾ ਦਰਦ ਕਿਸੇ ਨੂੰ ਨਹੀਂ ਹੈਗਾ ਸਿਰਫ ਤੇ ਸਿਰਫ ਆਪੋ ਆਪਣੇ ਏਜੰਡੇ ਨੇ ਜਿਵੇਂ ਖਾਲਦ ਹੋਣਾ ਨੇ ਕਿਹਾ ਵੀ ਆਪੋ ਆਪਣੀ ਡਫਲੀ ਵਜਾਉਣ ਵਾਲ ਤੋਂ ਬਿਨਾਂ ਤੇ ਆਪੋ ਆਪਣਾ ਗੇਨ ਮੈਨੂੰ ਕੀ ਮਿਲਣਾ ਮੈਨੂੰ ਕੀ ਹਾਸਲ ਹੋਣਾ ਮੈਨੂੰ ਪੈਸਾ ਮਿਲਣਾ ਜਾਂ ਮੈਨੂੰ ਕੋਈ ਅਹੁਦਾ ਮਿਲਣਾ ਮੈਨੂੰ ਚੇਅਰਮੈਨ ਨਹੀਂ ਮਿਲਣੀ ਹੈ ਜਾਂ ਕੁਛ ਹੋਰ ਮਿਲਣਾ ਤੁਸੀਂ ਮੈਨੂੰ ਇਹ ਦੱਸੋ ਐਮ ਐਲ ਏ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਜਾਂਦੇ ਨੇ ਗੁਰਦੁਆਰਾ ਸਾਹਿਬ ਜਾ ਕੇ ਸਹੁੰ ਖਾਂਦੇ ਨੇ ਉਹ ਚੋਂ 6 ਜਾਣੇ ਜਾ ਕੇ ਐਡਵਾਈਜ਼ਰ ਬਣ ਜਾਂਦੇ ਨੇ ਚੀਫ ਮਿਨਿਸਟਰ ਦੇ ਗੁਰਦੁਆਰਾ ਸਾਹਿਬ ਦੀ ਕੀ ਇੰਪੋਰਟੈਂਸ ਉਹਨਾਂ ਦੇ ਮਨਾਂ ਦੇ ਵਿੱਚ ਹੈ ਸਾਡੇ ਮਨਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਮੈਂ ਤਾਂ ਸਮਝਦਾ ਬਹੁਤ ਵੱਡੀ ਇੰਪੋਰਟੈਂਸ ਹੈ ਗੁਰਦੁਆਰਾ ਸਾਹਿਬ ਦੀ ਬਹੁਤ ਵੱਡਾ ਪਵਿੱਤਰ ਸਥਾਨ ਹੈ ਗੁਰਦੁਆਰਾ ਸਾਹਿਬ ਤੁਸੀਂ ਇੱਥੋਂ ਪੋਲੀਟੀਕਲ ਸਾਡੀ ਪੋਲੀਟੀਕਲ ਜਮਾਤ ਹੈ ਜਿਹੜੀ ਉਹਦੇ ਕਿਰਦਾਰ ਨੂੰ ਚੰਗੀ ਤਰ੍ਹਾਂ ਸਪਸ਼ਟ ਤੌਰ ਤੇ ਸਮਝ ਸਕਦੇ ਹੋ ਸਰ ਦਵਿੰਦਰ ਜੀ ਇੱਕ ਚੀਜ਼ ਫਿਰ ਇਹ ਦੱਸ ਦਿਓ ਨਾ ਮੈਨੂੰ ਇਹਨਾਂ ਦੀ ਤਾਰ ਤਾਂ ਕੋਈ ਹਿਲਾ ਰਿਹਾ ਹੋਊਗਾ ਨਾ ਚਾਹੇ ਹਾਈਕਮਾਂਡ ਹਿਲਾ ਰਿਹਾ ਹੋਵੇ ਚਾਹੇ ਨਿੱਜੀ ਤੌਰ ਤੇ ਹਿਲਾ ਰਹੇ ਹੋਣ ਤੇ ਚਾਹੇ ਜਿਹੜੇ ਗਰੁੱਪ ਇਹਨਾਂ ਦੇ ਬਣੇ ਹੋਏ ਉਹਨਾਂ ਗਰੁੱਪਾਂ 'ਚੋਂ ਕੋਈ ਤਾਰ ਤਾਂ ਹਿਲਾ ਰਿਹਾ ਹੋਊਗਾ ਸਿੱਧੂ ਸਾਹਿਬ ਤਾਂ ਨਹੀਂ ਹਿਲਾ ਰਹੇ ਕੋਈ ਤਾਰ ਨਹੀਂ ਦੇਖੋ ਦੋ ਗੱਲਾਂ ਹੁੰਦੀਆਂ ਜਦੋਂ ਅਸੀਂ ਪੋਲੀਟੀਕਲ ਅਨੈਲਿਸਿਸ ਕਰਦੇ ਹਾਂ ਦੋ ਗੱਲਾਂ ਤੇ ਬੇਸਡ ਹੁੰਦਾ ਇੱਕ ਤਾਂ ਹੁੰਦਾ ਅਸੀਂ ਘਟਨਾਵਾਂ ਦਾ ਵਿਸ਼ਲੇਸ਼ਣ ਕਰਦੇ ਹਾਂ ਇੱਕ ਹੁੰਦੀ ਹੈ ਇਨਫੋਰਮੇਸ਼ਨ ਜਿੱਥੋਂ ਤੱਕ ਦੋਨੋਂ ਗੱਲਾਂ ਨੇ ਜਿਹੜੀ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਜੋ ਮੇਰੇ ਕੋਲ ਜਾਣਕਾਰੀ ਹੈ ਹਾਈਕਮਾਂਡ ਨਾਲ ਵੀ ਬੰਦੇ ਇਨ ਟੱਚ ਨੇ ਹਾਈਕਮਾਂਡ ਕੋਲ ਕੈਪਟਨ ਅਮਰਿੰਦਰ ਸਿੰਘ ਦਾ ਸਬਸਟੀਟਿਊਟ ਕੋਈ ਹੈ ਹੀ ਨਹੀਂ ਨੰਬਰ ਇੱਕ ਨੰਬਰ ਦੋ ਤੇ ਇੱਕ ਅਨਾਰ 100 ਬਿਮਾਰ ਵਾਲੀ ਕਹਾਣੀ ਹੈ ਇੱਥੇ ਚੀਫ ਮਿਨਿਸਟਰ ਦੇ ਦਾਅਵੇਦਾਰ ਕੈਪਟਨ ਅਮਰਿੰਦਰ ਸਿੰਘ ਨੂੰ ਲਾ ਕੇ 7-8 ਨੇ ਉਹ ਕਹਿੰਦੇ ਠੀਕ ਹੈ ਯਾਰ ਸਾਨੂੰ ਤਾਂ ਕੈਪਟਨ ਅਮਰਿੰਦਰ ਸਿੰਘ ਹੀ ਠੀਕ ਹੈ 5 ਸਾਲ ਪੂਰੇ ਕਰੋ ਜੀ ਗੱਲ ਇਹ ਹੈ ਵੀ ਨਾ ਹਾਈਕਮਾਂਡ ਹੀ ਕੁਛ ਬਦਲਣਾ ਚਾਹੁੰਦੀ ਹੈ ਨਾ ਹਾਈਕਮਾਂਡ ਕਿਸੇ ਨੂੰ ਉਂਗਲ ਲਾਉਂਦੀ ਹੈ ਪਰ ਹਾਈਕਮਾਂਡ ਨੂੰ ਇਹ ਪਤਾ ਹੈ ਵੀ ਅਸੀਂ MLA ਨੇ ਪੰਜਾਬ ਦੇ ਕਾਂਗਰਸ ਦੇ ਅਸੀਂ MLA ਨੂੰ ਸਾਂਭਣਾ ਵੀ ਕੋਈ ਸੌਖੀ ਗੱਲ ਨਹੀਂ ਹੈਗੀ ਜੀ ਯਾਨੀ ਕਿ ਹੁਣ ਸਾਂਭ ਸੰਭਾਲ ਹੀ ਹੋ ਰਹੀ ਹੈ ਹੋਰ ਇਸ ਤੋਂ ਇਲਾਵਾ ਕੁਛ ਨਹੀਂ ਹੋਗੀ ਪੰਜਾਬ ਦੇ ਖਜ਼ਾਨੇ ਨੂੰ ਸਾਂਭਣ ਵਾਲਾ ਕੋਈ ਨਹੀਂ ਹੋਵੇਗਾ ਡੰਗ ਟੋਟਲ ਡੰਗ ਟਪਾਈ ਹੋ ਰਹੀ ਹੈ ਜੀ ਪੰਜਾਬ ਤੇ ਪੰਜਾਬੀਆਂ ਦੇ ਮਸਲਿਆਂ ਬਾਰੇ ਪੰਜਾਬ ਦੇ ਦਰਦ ਬਾਰੇ ਪੰਜਾਬ ਨੂੰ ਆਰਥਿਕ ਗੁਰਬਤ ਚੋਂ ਕੱਢਣ ਬਾਰੇ ਕਿਸਾਨੀ ਨੂੰ ਸੰਭਾਲਣ ਬਾਰੇ ਜਾਂ ਕੋਈ ਕਿਸੇ ਬਾਰੇ ਕੋਈ ਗੱਲ ਨਹੀਂ ਹੁੰਦੀ ਡਿਸਕਸ਼ਨ ਬਿਲਕੁਲ ਠੀਕ ਹੈ ਖਾਲਿਦ ਸਾਹਿਬ ਇਹਨਾਂ ਦਾ ਟੋਟਲੀ ਦਵਿੰਦਰਪਾਲ ਹਰਾ ਦਾ ਅਨਾਲਿਸਿਸ ਬੜਾ ਅੱਛਾ ਹੁੰਦਾ ਜਦੋਂ ਵੀ ਕਰਦੇ ਆ ਤੁਸੀਂ ਤੁਹਾਨੂੰ ਵੀ ਇਹਨਾਂ ਬਾਰੇ ਪਤਾ ਹੋਊਗਾ ਇਹਨਾਂ ਦੀ ਸਮਝ ਹੋਊਗੀ ਦਵਿੰਦਰਪਾਲ ਹਰਾ ਨੇ ਜਿਹੜੀ ਗੱਲ ਕਹਿਤੀ ਹੈ ਕਿ ਅਸੀਂ ਪੰਜਾਬ ਦੇ ਖਜ਼ਾਨੇ ਦਾ ਜਿਹੜਾ ਵਾਰ ਵਾਰ ਰੋਲਾ ਪਾ ਰਹੇ ਹਾਂ ਕਿ ਪੰਜਾਬ ਦਾ ਖਜ਼ਾਨਾ ਕਿਵੇਂ ਪੂਰਿਆ ਜਾਊਗਾ ਇਹਨਾਂ ਨੇ ਕਿਹਾ ਮਾਫੀਆ ਤਾਂ ਕੋਈ ਨਹੀਂ ਮੁੱਕਿਆ ਗਾ ਇਹਦਾ ਮਤਲਬ ਜਿਹੜਾ ਪਹਿਲਾਂ ਚੱਲਦਾ ਪਿਆ ਸਭ ਕੁਝ ਉਵੇਂ ਹੀ ਚੱਲਦਾ ਪਿਆ ਅਤੇ ਹੁਣ ਸਿਰਫ ਧਿਰ ਬਦਲੀ ਹੈ ਕਾਰੋਬਾਰ ਉਹੀ ਚੱਲਦੇ ਪਏ ਆ ਖਾਲਿਦ ਸਾਹਿਬ ਦੇਖੋ ਇੱਦਾਂ ਹੈਗਾ ਕਿ ਆਪਾਂ ਬੜੀ ਦੇਰ ਤੋਂ ਇਹ ਗੱਲ ਸੁਣ ਰਹੇ ਹਾਂ ਕਿ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਔਰ ਉਹਦਾ ਇੱਕ ਮੇਨ ਜਿਹੜੀ ਵਜ੍ਹਾ ਹੈਗੀ ਹੈ ਉਹ ਹੈ ਕਿ ਸਾਡੇ ਪਰ ਕਰਜ਼ਾ ਜਿਹੜਾ ਕਿ ਦਿਨ ਪ੍ਰਤੀ ਦਿਨ ਵੱਧਦਾ ਚਲਾ ਜਾ ਰਿਹਾ ਔਰ ਇੰਨਾ ਵੱਧ ਗਿਆ ਕਿ ਅਸੀਂ ਇੱਕ ਬਰੋਕਿੰਗ ਪੋਜੀਸ਼ਨ ਤੇ ਆ ਗਏ ਹਾਂ ਜਿਹਨੂੰ ਕਹਿੰਦੇ ਦਿਵਾਲੀਆਪਨ ਦੀ ਪੋਜੀਸ਼ਨ ਤੇ ਆ ਗਏ ਹਾਂ ਔਰ ਕਰਜ਼ੇ ਦੀ ਜਿਹੜੀ ਭਰਪਾਈ ਨਹੀਂ ਬਲਕਿ ਕਰਜ਼ੇ ਦੇ ਉੱਪਰ ਜਿਹੜਾ ਇੰਟਰਸਟ ਹੈ ਉਹੀ ਦੇਣ ਦੇ ਵਿੱਚ ਸਾਡਾ ਅੱਛਾ ਖਾਸਾ 20% ਰੈਵਨਿਊ ਚਲਾ ਜਾਂਦਾ ਇਸ ਕਰਕੇ ਜਿੱਥੇ ਤੱਕ ਫਾਈਨੈਂਸ਼ੀਅਲ ਹਾਲਤ ਹੈ ਉਹ ਤਾਂ ਪਹਿਲਾਂ ਤੋਂ ਖਰਾਬ ਸੀਗੀ ਹੁਣ ਹੋਰ ਜ਼ਿਆਦਾ ਖਰਾਬ ਹੋ ਗਈ ਹੈ ਔਰ ਅੱਗੇ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਖਰਾਬ ਹੋਣੀ ਹੈ ਔਰ ਜਿੱਥੋਂ ਜਿੱਥੋਂ ਰੈਵਨਿਊ ਇਕੱਠਾ ਹੋ ਸਕਦਾ ਤਾਂ ਅਗਰ ਰੈਵਨਿਊ ਦੇ ਸਰੋਤ ਜਿਹੜੇ ਹੈਗੇ ਹੈ ਉਹ ਜਾਣਬੁੱਝ ਕੇ ਅਣਜਾਣੇ 'ਚ ਮਿਲੀ ਭੁਗਤ ਨਾਲ ਅਗਰ ਘਟਾਏ ਜਾਂਦੇ ਆ ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਐਕਸਾਈਜ਼ ਡਿਊਟੀ ਜਿਹੜੀ ਹੈਗੀ ਹੈ ਉਹ ਘਟਦੀ ਚਲੀ ਜਾ ਰਹੀ ਹੈ ਅਗਰ ਆਪਾਂ ਉਹਦੀ ਦੇਖ ਸੰਭਾਲ ਨਹੀਂ ਕਰਾਂਗੇ ਤੇ ਉੱਥੋਂ GST ਨਹੀਂ ਆਏਗਾ ਤਾਂ ਸਰਕਾਰ ਜਾਂ ਸਟੇਟ ਜਿਹੜਾ ਹੈਗਾ ਉਹ ਤਾਂ ਪਹਿਲਾਂ ਹੀ ਵਿਕਿਆ ਪਿਆ ਜਿਹਦੀ ਵਜ੍ਹਾ ਕਰਕੇ ਆਪਾਂ ਦੇਖਦੇ ਹਾਂ ਹੁਣ ਆਪਾਂ ਰੀਸੈਂਟ ਜਿਹੜਾ ਕ੍ਰਾਈਸਿਸ ਆਇਆ ਜਿਹੜਾ ਕਿ ਪਲਾਇਨ ਹੋਇਆ ਇਹਦਾ ਮਜ਼ਦੂਰਾਂ ਦਾ ਔਰ ਉਹਦਾ ਇੰਪੈਕਟ ਜਿਹੜਾ ਹੈਗਾ ਤੁਹਾਡੀ ਇੰਡਸਟਰੀ ਦੇ ਉੱਪਰ ਪੈਣਾ ਐਗਰੀਕਲਚਰ ਦੇ ਉੱਪਰ ਪੈਣਾ ਹੋਰ ਸੈਕਟਰ ਉਹਦੇ ਨਾਲ ਅਸੀਂ ਹੋਰ ਜ਼ਿਆਦਾ ਡੀਪ ਕ੍ਰਾਈਸਿਸ ਦੇ ਵਿੱਚ ਆਉਣ ਵਾਲੇ ਹਾਂ ਸਰ ਅਸੀਂ ਬੈਂਕਰਪਸੀ ਵੱਲ ਤਾਂ ਨਹੀਂ ਵੱਧ ਰਹੇ ਮੈਂ ਕਿਹਾ ਜੀ ਬੈਂਕਰਪਸੀ ਤਾਂ ਸਟੇਟਸ ਦੀ ਤਕਰੀਬਨ ਮੈਂ ਕਈ ਸਟੇਟਾਂ ਦੇ ਵਿੱਚ ਜਾਣਾ ਜਿੱਥੇ ਮੈਂ ਕਈ ਤਰ੍ਹਾਂ ਦੇ ਐਡਵਾਈਜ਼ਰੀ ਰੂਪ ਦੇ ਵਿੱਚ ਕੰਮ ਕਰਦਾ ਜਾਂ ਕਈ ਕਮੇਟੀਆਂ ਤੇ ਹੁੰਦੇ ਆ ਹਰ ਸਟੇਟ ਦਾ ਇਹੀ ਹਾਲ ਹੈ ਕੋਈ ਕਹਿੰਦਾ ਸਾਡੇ ਪਰ 3 ਲੱਖ ਕਰੋੜ ਖੜਾ ਹੈ ਕਈ ਕਹਿੰਦਾ ਸਾਡੇ ਪਰ 5 ਲੱਖ ਕਰੋੜ ਖੜਾ ਹੈ ਔਰ ਸਾਡੇ ਪਰ ਤਾਂ ਬਹੁਤ ਹੀ ਜ਼ਿਆਦਾ ਕਿਉਂਕਿ ਸਟੇਟ ਬਹੁਤ ਛੋਟੀ ਹੈ ਔਰ ਰੈਵਨਿਊ ਦੇ ਜਿਹੜੇ ਹੈਗੇ ਹੈ ਸਰੋਤ ਬਹੁਤ ਥੋੜੇ ਹੈ ਜਿਹਦੀ ਵਜ੍ਹਾ ਕਰਕੇ ਜਿਵੇਂ ਕਿ ਇਹਨਾਂ ਨੇ ਕਿਹਾ ਕਿ ਦੇਖੋ ਤੁਹਾਡਾ ਜਿਹੜਾ ਜਿੰਨੇ ਵੀ ਸਰੋਤ ਸੀਗੇ ਜਿਵੇਂ ਕਿ ਆ ਹੈਗਾ ਡੂੰਘਾਈ ਵੱਲ ਔਰ ਬਹੁਤ ਹੀ ਡੀਪ ਕ੍ਰਾਈਸਿਸ ਵੱਲ ਆਲਰੇਡੀ ਜਾ ਰਹੇ ਹਾਂ
और पहले ही आप नी डीप डीप क्राइसिस दे। ठीक है सर, एक होर छोटा वक्फा लवेंगे, कोशिश कर रहे हैं असी संजीदा चर्चा की जाए जिंदा तुहानू चीज़ां समझ आउण। असल विच मुद्दे च लुकिया की हुंदा तुहानू दिखाया की जाता, दिखाया जा रहा कि मनप्रीत सिंह बादल नहीं आए, चरणजीत सिंह चन्नी नहीं आए। मनप्रीत बादल हरां दी आपदी घरे जिहड़ी समस्या, घरे उन्हां दी बिपता पई है, वह भोग जिहड़ा उन्हां दे फादर साहब दा पिया हैगा, उस तो बाद वह इकोदम किवें आ जाण, सानू मीडिया नू इह वी सोचणा पवेगा। चरणजीत सिंह चन्नी क्यों नहीं आए, एक वक्री मीटिंग कित्थे हो रही सी, क्यों हो रही सी, कुलबीर सिंह जीरा पासे क्यों सी, इह सारे सवाल अपने आप विच उदों मुक जांदे आ जदों तीन जणे बाहर आ के प्रैस कॉन्फ्रेंस करते हैं, तो उस प्रेस कॉन्फ्रेंस के विचारे जिहड़े सवाल उन्हां तों कीते जांदे आ उस सवालों के जवाब तय कर देंगे है कि कोई ना कोई तड़का लग्या। तो लंच तो बाद जो कोई मिठा दिता जाता, जो तुम किसी घर लंच कर जाओगे तो कोई मिठा दिता जाता, हो सकता कोई मिठा खवा दिता गया हो। ब्रेक तो वापस आ रहा सवाल असं पुछ रहे इस डिबेट के कैप्टन की लंच मेजबानी ने माली है तो माफिया चो कि संकट खत्म किया। सवाल यही है, संकट कोई खत्म होया या नहीं होया, संकट कोई है भी है कि नहीं है, सवाल यह भी है अपने आप बहुत व्डा। दविंदर पाल हरी साढ़े मौजूद है, दविंदर पाल जी सर मेरा सवाल यह है, लगातार दविंदर पाल सारे ने ट्वीट भी देखे है, कोई सिटी जज की जज की जाँच की मांग कर रहा है, कोई CBI तो जाँच की मांग कर रहा है, ये जाँच भी फिर एक विखावा ही किया जा रहा है, जो भी आपकी सियासत दिखाई जा रही है कि असी पोलिटिकली किन्ने वड्डे हमले कर सकते हैं। देखो मैं जी गल तुम दसी सी 80 MLA ने, उस बोलने वाले 10-12 ने, 10-12 के बोलने कोई फर्क नहीं पैन लगे सरकार, इसलिए फिर नंबर एक। नंबर दो कैप्टन अमरिंदर सिंह जो एक MLA किसी वजीर फोन कर देते हैं, नैक्सट वो बोलने की हिम्मत नहीं रही, अमरिंदर सिंह का और है जां खुद ही इन्ने वीक ने कि यह तो वह आप ही दस सकते हैं भी की गल हैगी। जिहड़ी मेन मुद्दा सी आपां गल करदे सी रेवन्यू की, पटियाला दे विच जो एक नकली फैक्टरी फड़ी जाती है शराब बनाने की, तो सारा कुछ उजागर हो जाता क्योंकि पटियाला जिहड़ा है वह आम सधारण जिला नहीं, कैप्टन अमरिंदर सिंह का होम डिस्ट्रिक्ट है, जिथे SSP DC कैप्टन अमरिंदर सिंह की चॉइस दे हुंदे ने, जिथे कैप्टन अमरिंदर सिंह उन्हां नाल इन टच भी हुंदे होणगे, ते इंटेलीजेंस की रिपोर्ट भी पटियाले बारे खास आउंदी होऊ, मैनू नहीं लगता उहदे बारे कुछ ना पता होवे किसी नूं। नंबर एक। नंबर दो, 22-23 मार्च नूं पंजाब दे विच करफ्यू लाता करोना वायरस करके, सारे पंजाब दे विच शराब की समगलिंग होने के दोष लगते ने सरकार ते, उह समगलिंग किहने कीती, समगलर क्यों नहीं फड़े, हुण तक की होया, MLA दी इनवॉल्वमेंट सी जा नहीं सी, वह तथ्य कदों लोगों के सामने आउणगे, आउणगे जा नहीं आउणगे, यह भी बहुत वड्डा भंबल भूसा है। हुण जिहड़ी गल आपां गल करदे सी वी गौरमेंट ने कमाया 15,000 करोड़, सहजे कमा सकते 20,000 करोड़, उस तो अगली गल तमिलनाडु वर्गी स्टेट कारपोरेशन बना के 35-40 हज़ार करोड़ साल का कमा लैंदी है, साढ़े शराब की कंजम्पशन बहुत है। अज पंजाब के मुख्यमंत्री वालों ज कैबिनेट वालों गठित कैबिनेट सब कमेटी की मीटिंग भी सी, उत्थे एक्साइज डिपार्टमेंट के अफसर ने भी कुछ तत्थ रखे, मेरे नाल भी किसी ऑफिसर ने तत्थ सामने सांझे किए भी नॉर्थ इंडिया के पंजाब एक ऐसी स्टेट है जिथे शराब की सब तो वध जिहड़ी है समगलिंग आती है, मतलब असी की कर किधर नूं जा रहे हैं, साडी स्टेट इकोनॉमिकली किधर नूं जा रही है, इत्थे समगलिंग कदे नहीं हो रही, चिट्टे की समगलिंग होंगी तो असं कहने सरहद पार तो होंगी है, शराब की समगलिंग जी तो साढ़े बंदे इनवॉल्व ने, वह क्यों नहीं फड़े जाते जी, कि समगलिंग जो अफीम की समगलिंग होंगी तो असं कहने राजस्थान दोषी है, चिट्टे की हैरोइन की समगलिंग लिए अफगानिस्तान तो पाकिस्तान दोषी है, शराब की समगलिंग लिए फिर कौन दोषी है, कहते जी ये तो चंडीगढ़ तो आँदी है, चंडीगढ़ की सस्ती, चंडीगढ़ से महंगी कर दौ, तो भल्यो मानसो तुम मैं एक गल दसो के पी वो फिल्म का एक डायलॉग है, कहना जी पुलिस साहब की आई तो आ जाए ना गुरुद्वारे दे मूहरे मंदिर दे मूहरे एक चप्पल चोरी नहीं हो सकती, पुलिस ने करफ्यू लागू कराने लई किन्ने लोगों के पुड़े सेके ने पिछले दिनों दे विच जी, लोगों नूं करे किन्नियां दा जलूस कढ़िया सोशल मीडिया से वीडियो पा पा के, उन्हां नूं कहिंदे भी तुसीं हाँ कहो असीं समाज विरोधी हाँ, कि अज तक कदे किसे समगलर तो कहाया इन्हां ने मैं समाज विरोधी है, किसे तो नहीं कहाया, जिहड़ा लोगों के धीआं पुत्तां ਨੂੰ ਮੌਤ ਦੇ ਮੂੰਹ 'ਚ ਧੱਕਦਾ ਹੈ, ਜਿਹੜਾ ਪੰਜਾਬ ਦੇ ਸਰਕਾਰ ਨੇ ਸਰਕਾਰੀ ਖਜ਼ਾਨੇ ਨੂੰ ਬਰਬਾਦ ਕਰਨ ਲਈ ਦੋਸ਼ੀ ਹੈ, ਜਿੱਥੇ ਕਿ ਪੰਜਾਬ ਦੇ ਦੀ ਜਿੰਦ ਜਾਨ ਜਿਹੜੀ 3 ਕਰੋੜ ਲੋਕਾਂ ਦੀ ਹੈ, ਜ਼ਿੰਦਗੀਆਂ ਜੁੜੀਆਂ ਹੋਈਆਂ ਨੇ, ਉੱਥੋਂ ਸਾਰੀ ਪੰਜਾਬ ਦੀ ਡਿਵੈਲਪਮੈਂਟ ਹੋਣੀ ਹੈਗੀ ਉੱਥੋਂ ਸਾਰੀ, ਉਹਦੇ ਬਾਰੇ ਕੌਣ ਜਵਾਬਦੇਹ ਹੈ, ਕੌਣ ਜਵਾਬ ਦੇਊਗਾ, ਸਰਕਾਰ ਦੀ ਬਿਲਕੁਲ ਜਵਾਬਦੇਹੀ ਬਣਦੀ ਹੈ। ਮੇਨ ਮੁੱਦਾ ਮੈਨੂੰ ਇਹ ਲੱਗਦਾ ਹੈ ਅਸੀਂ ਭਟਕਾ ਕੇ ਜਿਹੜੀ
ਦੇਖੋ ਹਰ ਇੱਕ ਚੀਫ ਮਿਨਿਸਟਰ, ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਹੋਵੇ, ਚਾਹੇ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਹੋਵੇ, ਸੁਖਵੀਰ ਬਾਦਲ ਹੋਵੇ, ਜਿਹੜਾ ਮਰਜ਼ੀ ਹੋਵੇ, ਹਰ ਇੱਕ ਬੰਦੇ ਨੇ ਆਪਦੀ ਗੱਦੀ ਵੱਲੋਂ ਬਚਾਉਣ ਲਈ, ਚਾਹੇ ਉਹ ਡਿਨਰ ਡਿਪਲੋਮੇਸੀ ਹੈ, ਚਾਹੇ ਉਹ ਲੰਚ ਡਿਪਲੋਮੇਸੀ ਹੈ, ਚਾਹੇ ਉਹ ਬ੍ਰੇਕਫਾਸਟ ਡਿਪਲੋਮੇਸੀ ਹੈ, ਚਾਹੇ ਉਹ ਸ਼ਰਾਬ ਦੀ ਡਿਪਲੋਮੇਸੀ ਹੈ, ਪਿਆਉਣ ਦੀ ਵੇਚਣ ਦੀ ਨਹੀਂ, ਇਹ ਚੱਲਦਾ ਰਹਿੰਦਾ ਹੈ। ਇਹ ਇੱਕ ਆਪਦੀ ਕਹਿ ਲਓ ਵੀ ਪਾਰਟ ਆਫ ਜੋਬ ਹੈ, ਹਰੇਕ ਬੰਦੇ ਨੇ ਆਪਦੀ ਕੁਰਸੀ ਬਣਾਉਣੀ, ਉਹਦਾ ਬਚਾਉਣੀ, ਉਹਦਾ ਹੱਕ ਵੀ ਹੈ। ਮੈਂ ਇਹ ਕਹਿਣਾ ਹੈਗਾ ਵੀ ਇਸ ਡਿਪਲੋਮੇਸੀ ਦੇ ਦੌਰੇ ਦੇ ਵਿੱਚ ਪੰਜਾਬ ਦੇ ਅਸਲੀ ਮੁੱਦੇ ਜਿਹੜੇ ਆ ਉਹ ਲਾਂਭੇ ਨਹੀਂ ਹੋਣੇ ਚਾਹੀਦੇ, ਵੀ ਪੰਜਾਬ ਦੇ ਸਰਕਾਰੀ ਖਜ਼ਾਨੇ ਨੂੰ ਮਾਫੀਆ ਕਿਉਂ ਚੱਟ ਰਿਹਾ, ਕਿਉਂ। ਦਵਿੰਦਰਪਾਲ ਜੀ, ਸਾਡਾ ਮੀਡੀਆ ਦਾ ਬਹੁਤ ਵੱਡਾ ਹਿੱਸਾ ਇਹਨਾਂ ਮੁੱਦਿਆਂ ਨੂੰ ਹੀ ਲਾਂਭੇ ਕਰਨ ਵਿੱਚ ਲੱਗਿਆ ਹੋਇਆ। ਮਾਫ ਕਰਨਾ, ਮੈਂ ਉਸ ਮੀਡੀਆ ਦਾ ਜ਼ਿਕਰ ਕਰ ਰਿਹਾ, ਉਹ ਮੀਡੀਆ ਵਾਰ ਵਾਰ ਇਹ ਕਹਿ ਰਿਹਾ ਕਿ ਇਹ ਸਿਆਸੀ ਸੰਕਟ ਹੈ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ ਸੰਕਟ ਹੈ, 2022 ਵਿੱਚ ਕਪਤਾਨ ਕੌਣ ਹੋਵੇਗਾ। ਅਸੀਂ ਤਾਂ ਆਪ ਉਹਨਾਂ ਨੂੰ ਡਿਲੂਟ ਕਰਤਾ ਸਰ, ਉਹਨਾਂ ਮੁੱਦਿਆਂ ਨੂੰ। ਨਹੀਂ, ਮੈਂ ਕੇ ਪੀ ਦੇਖੋ ਹੁਣ ਵੀ ਤੁਹਾਡੇ ਨਾਲ ਇਹੀ ਗੱਲ ਕਰਦਾ ਸੀ, ਮੈਂ ਕਹਿੰਦਾ ਵੀ ਅਸਲ ਮੁੱਦਾ ਕੀ ਹੈ, ਅਸਲ ਮੁੱਦਾ ਹੈ ਪੰਜਾਬ ਨੂੰ ਪੈਰਾਂ ਸਿਰ ਖੜੇ ਕਰਨ ਦਾ, ਪੰਜਾਬ ਦੀ ਆਮਦਨ ਵਧਾਉਣ ਦਾ, ਪੰਜਾਬ ਦੇ ਵਿੱਚੋਂ ਹਰ ਤਰ੍ਹਾਂ ਦੇ ਮਾਫੀਏ ਦੇ ਖਾਤਮੇ ਦਾ। ਇਹਦੇ ਲਈ ਵਿਲ ਪਾਵਰ, ਜਿਹੜੀ ਇੱਛਾ ਸ਼ਕਤੀ ਹੈ, ਉਹ ਕੌਣ ਦਿਖਾਊ, ਸਾਨੂੰ ਉਹਦੀ ਲੋੜ ਹੈ। ਸਰ ਫਿਰ ਕੈਪਟਨ ਅਮਰਿੰਦਰ ਸਿੰਘ ਦਾ ਬਦਲ ਚਾਹੀਦਾ ਕੋਈ? ਫਿਰ ਸਵਾਲ ਤਾਂ ਫਿਰ ਉੱਥੇ ਆ, ਕਿਉਂਕਿ ਜੇ ਕਾਰਪੋਰੇਸ਼ਨ, ਦਵਿੰਦਰਪਾਲ ਜੀ, ਜੇ ਕਾਰਪੋਰੇਸ਼ਨ ਦਾ ਸਵਾਲ ਆ ਰਿਹਾ, ਪ੍ਰਗਟ ਸਿੰਘ ਵਾਰ ਵਾਰ ਇਹ ਕਹਿ ਰਹੇ ਕਾਰਪੋਰੇਸ਼ਨ ਬਣਨੀ ਚਾਹੀਦੀ ਹੈ, ਆਮ ਆਦਮੀ ਪਾਰਟੀ ਵੀ ਕਹਿ ਰਹੀ ਕਾਰਪੋਰੇਸ਼ਨ ਬਣਨੀ ਚਾਹੀਦੀ ਹੈ, ਫਿਰ ਕੌਣ ਨਹੀਂ ਚਾਹੁੰਦਾ ਕਾਰਪੋਰੇਸ਼ਨ ਬਣ ਕੇ ਇਸ ਮਸਲੇ ਦਾ ਹੱਲ ਹੋਵੇ? ਕੌਣ ਨਹੀਂ ਚਾਹੁੰਦਾ ਕਿ ਜਾਂਚ ਹੋ ਕੇ ਸਾਰੇ ਮਸਲਿਆਂ ਨਿਬੇੜਾ ਹੋਵੇ? ਸਰ ਫਿਰ ਕੌਣ ਨਹੀਂ ਚਾਹੁੰਦਾ ਗਾ? ਹੁਣ ਤਾਂ ਕੱਲੇ ਕੈਪਟਨ ਅਮਰਿੰਦਰ ਸਿੰਘ ਹੈ। ਨਹੀਂ, ਮੈਂ ਉਹੀ ਕਹਿਣਾ ਵੀ ਦੇਖੋ, ਜੇ ਕੈਪਟਨ ਅਮਰਿੰਦਰ ਸਿੰਘ ਹੋਵੇ ਨਾ ਹੋਵੇ, ਇਹ ਕਾਂਗਰਸ ਦੇ 80 ਵਿਧਾਇਕਾਂ ਨੇ ਡਿਸਾਈਡ ਕਰਨਾ, ਇਹ ਨਾ ਮੈਂ ਕਰਨਾ, ਨਾ ਤੁਸੀਂ ਕਰਨਾ, ਨਾ ਖਾਲਦ ਜੀ ਨੇ ਕਰਨਾ ਜੀ, ਇਹ ਸਾਡੀ ਜੋਬ ਨਹੀਂ। ਇਹ ਪੰਜਾਬ ਦੇ 3 ਕਰੋੜ ਲੋਕਾਂ ਨੇ ਮੈਂਡੇਟ ਦਿੱਤਾ ਕਾਂਗਰਸ ਨੂੰ, ਕਾਂਗਰਸ ਦੇ MLA ਚੁਣੇ ਗਏ ਨੇ, MLA ਨੇ ਕੈਪਟਨ ਅਮਰਿੰਦਰ ਸਿੰਘ ਨੂੰ ਆਪਦਾ ਲੀਡਰ ਚੁਣਿਆ। ਪਰ ਇਹਦੇ ਨਾਲ ਮੈਂ ਇਹ ਦਾਅਵੇ ਕਰਦਾ, ਬਾਕੀ ਜਿਹੜੇ ਮਿਨਿਸਟਰ ਨੇ, ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਕੈਬਨਿਟ ਕੁਲੀਗ ਨੇ, ਅਤੇ ਜਿਹੜੀ ਉਹਨਾਂ ਦੀ ਪਾਰਟੀ ਦੇ MLA ਨੇ, ਜਿਹੜੀ ਉਹਨਾਂ ਦੀ ਪਾਰਟੀ ਦੇ ਸਟੇਟ ਪ੍ਰੈਜੀਡੈਂਟ ਨੇ, ਤਾਂ ਹੋਰ ਅਹੁਦੇਦਾਰ ਨੇ, ਉਹਨਾਂ ਦਾ ਫਰਜ਼ ਬਣਦਾ ਵੀ ਪੰਜਾਬ ਨੂੰ ਬਿਲਡ ਕਿਵੇਂ ਕਰਨਾ, ਅਸੀਂ 2022 ਦੀਆਂ ਇਲੈਕਸ਼ਨਾਂ ਦੇ ਵਿੱਚ ਲੋਕਾਂ ਨੂੰ ਆਪਦੇ ਸ਼ਕਲਾਂ ਕਿਵੇਂ ਦਿਖਾਵਾਂਗੇ, ਲੋਕਾਂ ਨੂੰ ਕਿਸ ਆਧਾਰ ਤੇ ਵੋਟਾਂ ਮੰਗਾਂਗੇ, ਇਹ ਉਹਨਾਂ ਦਾ ਫਰਜ਼ ਬਣਦਾ, ਉਹ ਜਵਾਬਦੇਹੀ ਬਣਾਉਣ ਸਰਕਾਰ। ਠੀਕ ਹੈ, ਮੁਹੰਮਦ ਖਾਲਿਦ ਸਾਹਿਬ, ਦਵਿੰਦਰ ਪਾਲ ਜਿਹੜੀ ਗੱਲ ਕਹਿ ਰਹੇ ਹੈ ਕਿ ਪੰਜਾਬ ਦੇ ਅਸਲ ਮੁੱਦੇ ਆ ਜਿਹੜੀ ਸਾਨੂੰ ਉਹਨਾਂ ਨੂੰ ਹਾਈਲਾਈਟ ਕਰਨਾ ਚਾਹੀਦਾ, ਸਰ ਅਸਲ ਮੁੱਦਿਆਂ ਜ਼ਿਕਰ ਅਸੀਂ ਰੋਜ਼ ਕਰਦੇ ਪਏ ਹਾਂ, ਮਾਫੀਆ ਜਿਹੜਾ ਇਸ ਤੋਂ ਪਹਿਲਾਂ ਵੀ ਸੀ, ਅੱਜ ਵੀ ਚੱਲ ਰਿਹਾ। ਖਾਲਿਦ ਸਾਹਿਬ, ਕੌਣ ਖਤਮ ਕਰੂਗਾ ਇਸ ਮਾਫੀਏ ਨੂੰ, ਜਾਂ ਮਾਫੀਏ ਦੇ ਨਾਲ ਹੀ ਸਾਨੂੰ ਜੀਣਾ ਪਊਗਾ? ਇਹ ਦਵਿੰਦਰਪਾਲ ਜੀ ਕਹਿ ਰਹੇ ਆ ਕਿ ਜਿਹੜੇ 80 ਵਿਧਾਇਕ ਹੈਗੇ ਆ, ਉਹਨਾਂ ਨੂੰ ਮੈਂਡੇਟ ਦਿੱਤਾ ਲੋਕਾਂ ਨੇ, 2-2.25 ਲੱਖ ਵੋਟਾਂ ਲੈ ਕੇ ਉਹ ਆਏ ਆ, ਉਹਨਾਂ ਨੇ ਫੈਸਲਾ ਕਰਨਾ, ਉਹ ਸਾਰੇ ਤਾਂ ਸਰ ਰੁੱਸਣਗੇ ਨਹੀਂ, ਫਿਰ ਤਾਂ ਉਹ ਆਊਗਾ, ਉਹਦਾ ਖੇਮਾ ਕਿਹੜਾ, ਉਹਦਾ ਖੇਮਾ ਕਿਹੜਾ, ਫਿਰ ਇਹਦਾ ਮਤਲਬ ਫਿਰ ਪਾਣੀ 'ਚ ਮਧਾਣੀ ਪਈ ਜਾਊਗੀ, ਹੋਰ ਮਸਲੇ ਦਾ ਹੱਲ ਕੋਈ ਨਹੀਂ ਹੋਣਾ। ਖਾਲਿਦ ਸਾਹਿਬ, ਆਪਣੇ KP ਜੀ ਇੱਦਾਂ ਹੈਗਾ ਕਿ ਜਿੰਨੇ ਵੀ ਅਸਲੀ ਮੁੱਦੇ ਹੈਗੇ ਆ, ਅਸਲੀ ਮੁੱਦੇ ਕੀ ਹੈ, ਬਿਜਲੀ ਸੜਕ ਪਾਣੀ ਹੈ, ਅਸਲੀ ਮੁੱਦੇ ਇਨਫਰਾਸਟ੍ਰਕਚਰ ਹੈ, ਅਸਲੀ ਮਤਲਬ ਐਜੂਕੇਸ਼ਨ ਹੈ, ਇਹ ਸਾਰੀਆਂ ਚੀਜ਼ਾਂ ਕੋਈ ਵੀ ਪਬਲਿਕ ਪਲੇਟਫਾਰਮ ਤੇ ਡਿਸਕਸ ਨਹੀਂ ਹੋ ਰਹੀਆਂ। ਸਰ ਅੱਜ ਅਸਲੀ ਮੁੱਦਾ ਇਹ ਵੀ ਹੈਗਾ ਸਰ, ਸਿਹਤ ਸਹੂਲਤਾਂ ਦੇ ਵਿੱਚ ਅਸੀਂ ਕਿੱਥੇ ਖੜੇ ਹਾਂ, ਸਾਡਾ ਉਹਦਾ ਬਜਟ ਕਿੰਨਾ, ਹੈਲਥ ਬਜਟ ਕਿੰਨਾ ਸਰ, ਸਾਡੇ ਹਸਪਤਾਲ ਕਿਵੇਂ ਕੰਮ ਕਰਦੇ ਪਏ ਆ, ਸਾਡੇ ਇੱਥੇ ਮੌਤਾਂ ਕਿੰਨੀਆਂ ਹੋ ਗਈਆਂ, ਸਾਡੇ ਕੋਲ ਪੀਪੀਈ ਕਿੱਟਸ ਕਿੰਨੀਆਂ, ਨਰਸਾਂ ਸਟ੍ਰਾਈਕ ਕਰਦੀਆਂ ਪਈਆਂ। ਖਾਲਿਦ ਸਾਹਿਬ ਜੀ, ਉਹ ਕੋਈ ਵੀ ਡਿਸਕਸ ਨਹੀਂ ਕਰਦਾ, ਮੀਡੀਆ ਦੇ ਵਿੱਚ ਬਿਲਕੁਲ ਨਹੀਂ ਆਉਂਦਾ, ਮੀਡੀਆ ਦੇ ਵਿੱਚ ਇਹੀ ਚੀਜ਼ਾਂ ਡੋਮੀਨੇਟ ਕਰਦੀਆਂ ਜਿਹੜੀਆਂ ਚੀਜ਼ਾਂ ਪਿਛਲੇ 10-15 ਸਾਲ ਤੋਂ ਡੋਮੀਨੇਟ ਕਰਦੀਆਂ ਆ ਰਹੀਆਂ। ਉਹਨਾਂ ਵਿੱਚੋਂ ਆਹ ਜਿਹੜਾ ਹੈਗੇ ਆ, ਜਿੰਨੇ ਵੀ ਮਾਫੀ ਹੈਗੇ ਆ, ਜਿਹੜੇ ਕਿ ਆਪਾਂ ਵਾਰ ਵਾਰ ਗਿਣਾਉਣ ਦੀ ਲੋੜ ਨਹੀਂ ਹੈ, ਆਪਾਂ ਸਭ ਨੂੰ ਪਤਾ ਹੈ, ਔਰ ਇਹ ਜਿਹੜੇ ਮਾਫੀ ਹੈ, ਜਿਸ ਤਰੀਕੇ ਦੇ ਨਾਲ ਪੋਲੀਟੀਕਲ ਬਿਊਰੋਕਰੈਟਿਕ ਔਰ ਕੁਛ ਜਿਹੜੇ ਹੈਗੇ ਆ ਗੂੰਜ, ਉਹਨਾਂ ਦਾ ਨੈਕਸਿਸ ਨਾਲ ਇਹ ਚੱਲ ਰਹੇ ਆ, ਔਰ ਜਿਹਦੀ ਵਜ੍ਹਾ ਕਰਕੇ ਸਟੇਟ ਨੂੰ ਖੋਰਾ ਲੱਗ ਗਿਆ, ਸਟੇਟ ਦੀ ਇਕੋਨੋਮੀ ਨੂੰ ਖੋਰਾ ਲੱਗ ਰਿਹਾ, ਇਹਦੇ ਬਾਰੇ ਆਪਾਂ ਕੋਈ ਡਿਸਕਸ ਕਰਨ ਵਾਸਤੇ, ਸੀਰੀਅਸ ਡਿਬੇਟ ਵਾਸਤੇ ਕੋਈ ਤਿਆਰ ਨਹੀਂ ਹੈ। ਇਹਨੂੰ ਚਾਹੇ ਕਹਿ ਦਿਓ ਪੋਲੀਟੀਕਲ ਰੰਗ ਦੇ ਲਓ, ਚਾਹੇ ਇਹਨੂੰ ਰੰਗ ਦੇ ਲਓ ਕਿ ਜੀ ਇਹ ਅਲੱਗ ਅਲੱਗ ਕੁਰਸੀਆਂ ਦੀ ਲੜਾਈ ਹੈਗੀ ਹੈ ਜਾਂ ਕੁਛ ਵੀ ਹੈ, ਪੋਲੀਟੀਕਲ ਕ੍ਰਾਈਸਿਸ ਇਹਦੇ 'ਚ ਕੋਈ ਦੋ ਰਾਏ ਨਹੀਂ ਹਨ ਕਿ ਕਾਂਗਰਸ ਕੋਲ ਇੰਨੇ ਜ਼ਿਆਦਾ ਵੱਡਾ ਮੈਂਡੇਟ ਹੈ ਕਿ ਪੋਲੀਟੀਕਲ ਕ੍ਰਾਈਸਿਸ ਕੋਈ ਨਹੀਂ, ਔਰ ਕਾਂਗਰਸ ਦੀ ਸੈਂਟਰ ਲੀਡਰਸ਼ਿਪ ਇੰਨੀ ਇਸ ਵੇਲੇ ਵੀਕ ਹੈ, ਉਹ ਡਿਕਟੇਟ ਨਹੀਂ ਕਰ ਸਕਦੀ ਕਿਸੇ ਵੀ ਸਟੇਟ ਨੂੰ, ਔਰ ਕੈਪਟਨ ਨੂੰ ਚੇਂਜ ਕਰਨਾ ਜਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਆਊਟ ਆਫ ਕੁਐਸਚਨ ਹੈ ਇਸ ਵੇਲੇ। ਲੇਕਿਨ ਸਵਾਲ ਇਹ ਹੈਗਾ ਕਿ ਜਿਹੜੇ ਬੰਦੇ ਇੱਥੇ ਬੈਠੇ ਹੈ, ਚਾਹੇ ਉਹ ਚੀਫ ਮਿਨਿਸਟਰ ਹੈ, ਚਾਹੇ ਚੀਫ ਮਿਨਿਸਟਰ ਦੇ ਆਲੇ ਦੁਆਲੇ ਹੈ, ਚਾਹੇ ਬਿਊਰੋਕਰੈਟਸ ਹੈ, ਚਾਹੇ ਪੋਲੀਟੀਸ਼ੀਅਨਸ ਹੈ, ਉਹਨਾਂ ਨੂੰ ਇਸ ਚੀਜ਼ ਦੇ ਉੱਪਰ ਤਾਂ ਜ਼ੋਰ ਦੇਣਾ ਚਾਹੀਦਾ ਹੈ ਕਿ 2022 ਆਇਆ ਖੜਾ ਹੈ, ਔਰ ਅਸੀਂ ਲੋਕਾਂ ਨਾਲ ਕੀ ਵਾਅਦੇ ਕਰਕੇ ਆਏ ਸੀਗੇ, ਔਰ ਉਹ ਜਿਹੜੀ ਐਂਟੀ ਇਨਕੰਬੈਂਸੀ ਪਿਛਲੇ ਸਰਕਾਰ 10 ਸਾਲ ਦੀ ਸਰਕਾਰ ਦੇ ਅਗੇਂਸਟ ਉਹਨੂੰ ਭੁਣਾ ਕੇ ਆਏ ਸੀਗੇ, ਸਾਡੇ ਅਗੇਂਸਟ ਕਿੱਡੀ ਵੱਡੀ ਐਂਟੀ ਇਨਕੰਬੈਂਸੀ ਬਣ ਰਹੀ ਹੈ,
और अगर ये बनती है तो 2022 ਦੇ ਵਿੱਚ ਬਿਲਕੁਲ ਪਿਕਚਰ ਡਿਫਰੈਂਟ ਹੋਏਗੀ ਇਸ ਕਰਕੇ ਮੈਂ ਕਹਿਣਾ ਕੇਪੀ ਜੀ ਲਾਸਟ ਦੇ ਵਿੱਚ ਕਿ ਇਹ ਜਿਹੜੇ ਇਸ਼ੂਜ਼ ਹੈ ਇਹਨਾਂ ਪਰ ਧਿਆਨ ਦੇਣਾ ਪੋਲੀਟੀਕਲ ਔਰ ਬਿਊਰੋਕਰੈਟਿਕ ਜਿਹੜੇ ਹੈਗੇ ਆ ਇੰਪੋਰਟੈਂਟ ਪੋਜੀਸ਼ਨਸ ਤੇ ਬੈਠੇ ਉਹਨਾਂ ਵਾਸਤੇ ਬਹੁਤ ਇੰਪੋਰਟੈਂਟ ਅਦਰਵਾਈਜ਼ ਸਟੇਟ ਤਾਂ ਨਿਗਾਰ ਵੱਲ ਜਾ ਹੀ ਰਿਹਾ ਆਪਾਂ ਦੇਖ ਹੀ ਰਹੇ ਹਾਂ चलो ठीक है एक होर छोटा जिहा मैं ब्रेक लेना ब्रेक तो वापस आऊँगा कि इस लंच तो बाद पंजाब दे माली विच शगन वध जाएगा पंजाब दे मालीए का घाटा दूर हो जाएगा साडा सवाल तो है असी इत्थे आके रुके हुए हैं इस सवाल ते असी डिस्कस करना चाहते हैं आखिरी दौर में असी आवांगे कैप्टन दे लंच विच किहड़ा तड़का लग्गिया कैप्टन की लंच मेजबानी ने मालीए ते माफिया चों किहड़ा संकट खत्म किया रजविंदर जी विरोधी धिरां दा काम हुंदा कि सरकार नूं जगाउणा पत्रकारों का काम होंगे सरकार को जगाना जिहड़े जिहड़े भी अपनी जिम्मेवारी निभा रहे हैं वो ये दावा करते हैं कि अभी तो सरकार को जगा रहे हैं आम आदमी पार्टी के विधायक अमर अरोड़ा मंग करते हैं कि एक विधायकों की कमेटी बन जाए जांच कमेटी जिहड़ी 15 दिनों में सारे मसले का हल कर सकती है दस सकती है कितने लूपहोल है क्या अकाली दल ये डिमांड करता पाया कि जांच होनी चाहिए सिटिंग जज तो जांच होनी चाहिए है सर इन कोई तुम संजीदा नज़र आता देखो केपी जमहूरीयत दे विच मजबूत विरोधी धिर दा होना बहुत जरूरी है जिस भी स्टेट दे विच जिस मुल्क दे विच विरोधी धिर वीक हो ना उत्थे डेमोक्रेसी नूं जिहड़ा जमहूरीयत नूं खतरा बरकरार रहेगा साडे पंजाब दी वी कह लो साडे नैशनल लैवल ते कह लो साडी इस वेले बड़ी इह त्रासदी बन गई हिंदुस्तान दी वी साडे जिहड़ी विरोधी धिर है बहुत वीक है सेंटर लैवल ते देखो कांग्रेस को अपोजिशन का रुतबा ही है फिर आज पंजाब दे विच पंजाब दे विच सिचुएशन ये है भी विरोधी धिर की है विरोधी धिर चार विरोधी धिर ने इत्थे पहला तो आम आदमी पार्टी दो धड़ां च वड्डी हुई है एक खहरा लै गया सी पट के सुखपाल सिंह खहरा एक दूजे पासे बैठे ने हुण सुखपाल सिंह खहरा नालों भी कुछ बंदे टुट गए तीन तो वह बन गए हैं फिर बैंस ब्रदर्स है एक वो है एक श्रोमणी अकाली दल से भारतीय जनता पार्टी के असं जो विधानसभा के भी देखते हैं विधानसभा का सैशन होता है उत्थे ओपोजिशन का मेन रोल होंगे भी लोगों के भख के मुद्दों पर गौरमेंट की जवाबदेही बनाई जाए विधानसभा के जी विरोधी धिर ने जी किसी मुद्दे पर एक जनतक एक मुद्दे पर एक सुरी नहीं हो सकती पंजाब के लोगों की एदू वी त्रासदी की होगी दूजा विरोधी धिरां दा मुख रोल हुंदा है लोकां नूं लामबंद करना लोकां च जाना लोकां नूं लामबंद करन दे विच देखो किसी भी विरोधी धिर दे लीडर दा किसी एमएलए दा कोई प्रेस नूं बयान दे देना ये ना तो लामबंदी है ये ना ही सरकार की जवाबदेही बनाउण वल कोई कदम है इहनूं सार्थक कदम नहीं कह सकते इसलिए मैनूं लगदा है भी जिहड़े विरोधी धिरां वीर ने ओह महज ਅੱਜ ਦੀ ਡੇਟ 'ਚ ਖਾਨਾ ਪੂਰਤੀ ਕਰਦੀਆਂ ਦਿਖਾਈ ਤੁਸੀਂ ਕਹਿ ਰਹੇ ਹੋ ਕਿ ਲੋਕ ਲਹਿਰ ਦੀ ਜ਼ਰੂਰਤ ਹੈ ਪ੍ਰੈਸ ਨੋਟ ਤੇ ਮੀਡੀਆ ਦੇ ਬਿਆਨ ਦੇਣ ਦੀ ਜ਼ਰੂਰਤ ਨਹੀਂ ਹਾਂ ਨਹੀਂ ਨਹੀਂ ਮੈਂ ਇਹ ਕਹਿਣਾ ਹੈਗਾ ਵੀ ਕਿਸੇ ਵੀ ਸਰਕਾਰ ਦੀ ਚਾਹੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੋਵੇ ਚਾਹੇ ਕਿਸੇ ਹੋਰ ਦੀ ਸਰਕਾਰ ਹੋਵੇ ਸਰਕਾਰ ਦੀ ਲੋਕ ਮੁੱਦਿਆਂ ਤੇ ਜਵਾਬਦੇਹੀ ਬਣਨੀ ਬਹੁਤ ਜ਼ਰੂਰੀ ਹੈ ਤਾਂ ਜੋ ਸਰਕਾਰ ਲੋਕਾਂ ਦੇ ਮੁੱਦਿਆਂ ਤੇ ਅੱਖਾਂ ਮੀਚ ਕੇ ਅੱਖਾਂ ਬੰਦ ਕਰਕੇ ਕਿਸੇ ਵੀ ਤਰ੍ਹਾਂ ਦੀ ਲੁੱਟ ਨੂੰ ਜਿਹੜਾ ਉਹ ਨਾ ਵਧਾਵੇ ਇਹ ਕਹਿ ਰਿਹਾ ਠੀਕ ਹੈ खाली साहब जो दविंदर पलहरा ने गल की है कि यह सारी खाना पूर्ति हो रही है विरोधी धिरों को भी असी सारे इतने बिठा के देख लिया उन्होंने तो भी जवाब लेके देख लिया सवाल जवाब बहुत उन्होंने किए हैं इतने पोलीटिशन बिठा के भी डिबेट कर लिया है वो एक दूसरे से इल्जाम ला के भज जाते हैं हूँ सर लोक लहर तो बिना होर कोई हल तो दिखता नहीं गा तो लोक लहर के विचाले मेरा सवाल सर करोना काल भी जुड़िया होया करोना काल ने तो लोक लहर खत्म करती हैं खालिद साहब देखो इदा के पी जी ਜਿਹੜੀ ਇਹਨਾਂ ਨੇ ਗੱਲ ਕਹੀ ਹੈ ਬਿਲਕੁਲ ਸਹੀ ਹੈ ਆਪਾਂ ਜਿਸ ਵੇਲੇ ਵਿਧਾਨ ਸਭਾ ਦਾ ਸੈਸ਼ਨ ਹੁੰਦਾ ਹੈ ਨਾ ਆਪਾਂ ਦੇਖਦੇ ਹਾਂ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਉਹ ਆਪਸ ਦੇ ਵਿੱਚ ਕੰਪੀਟੀਸ਼ਨ ਜ਼ਿਆਦਾ ਕਰਦੀਆਂ ਨਾ ਕਿ ਉਹ ਜਿਹੜੀ ਹੈਗੀ ਹੈ ਨੱਥ ਪਾਉਣ ਦੀ ਕੋਸ਼ਿਸ਼ ਕਰਨ ਸਰਕਾਰ ਨੂੰ ਔਰ ਇਹ ਪਹਿਲੇ ਜਦੋਂ ਇਹ ਸਰਕਾਰ ਬਣੀ ਹੈ ਉਸ ਵੇਲੇ ਤੋਂ ਆਪਾਂ ਇਸ ਚੀਜ਼ ਨੂੰ ਦੇਖ ਰਹੇ ਹਾਂ ਉਹ ਜਿਸ ਤਰੀਕੇ ਦੇ ਨਾਲ ਆਪੋਜੀਸ਼ਨ ਖੇਰੂ ਹੋਈ ਪਈ ਹੈ ਉਹਦੇ ਨਾਲ ਆਪਾਂ ਆਪੋਜੀਸ਼ਨ ਤੋਂ ਇਹ ਤਾਂ ਐਕਸਪੈਕਟ ਕਰ ਨਹੀਂ ਸਕਦੇ ਕਿ ਉਹ ਇੱਕ ਕੰਸਰਟਿਡ ਐਫਰਟ ਕਰਨ ਕਿ ਆਪਾਂ ਸਰਕਾਰ ਨੂੰ ਜਿਹੜਾ ਹੈਗਾ ਅਪੋਜ਼ ਕਰਨ ਜਾਂ ਸਰਕਾਰ ਦੇ ਜਿਹੜੇ ਹੈਗੇ ਆ ਬਾਰੇ ਅਵੇਅਰਨੈਸ ਲਿਆਉਣ ਦੂਸਰੀ ਗੱਲ ਹੈਗੀ ਹੈ ਲੋਕਾਂ 'ਚ ਵਿਚਰਨ ਦਾ ਜਿਹੜਾ ਕੰਮ ਹੈ ਨਾ ਉਹ ਤਾਂ ਰਿਵਾਜ ਹੀ ਖਤਮ ਹੋ ਗਿਆ ਐਮ ਐਲ ਏ ਨੂੰ ਪਤਾ ਹੈ ਕਿ ਮੈਨੇ 5 ਸਾਲ ਬਾਅਦ ਜਾਣਾ ਹੈ ਕੰਸਟੀਚੁਐਂਸੀ ਦੇ ਵਿੱਚ ਲੋਕਾਂ ਦੇ ਸਾਹਮਣੇ ਉਸ ਵੇਲੇ ਕਿਸ ਤਰੀਕੇ ਦੇ ਨਾਲ ਵੋਟਾਂ ਲੈਣੀਆਂ ਨੇ ਉਹ ਵੀ ਉਹਨੂੰ ਪਤਾ ਹੈ ਇਸ ਕਰਕੇ ਉਹ 5 ਸਾਲ ਆਪਣੇ ਆਰਾਮ ਨਾਲ ਚੰਡੀਗੜ੍ਹ ਰਹਿੰਦਾ ਹੈ
और आराम नाल अपना जो करना करता है, इस करके अपोजिशन लोगों के विच जाके विचरूगी या पॉलिटिशियन लोगों के जाके विचरूगा, इस तरह की गल नहीं है, ना कोई मूवमेंट है। हुण तुहानूं कोरोना काल की जिहड़ी गल है, कोरोना काल दे विच तां इदां लग गया है कि नैशनल लैवल ते सिर्फ जो प्राइम मिनिस्टर नरेंद्र मोदी कह रहे हैं वह इंप्लीमेंट हो रहा है, उत्थे फैडरल स्ट्रक्चर खत्म होया पिया, और स्टेट लैवल दे उपर जो चीफ मिनिस्टर कह रहा है वह हो रहा है, आपोजिशन की कितने कोई वॉयस है ही नहीं। और उहदी वजह करके आपां की देख रहे हैं कि एक यूनीक किस्म की सेंट्रलाइजेशन ऑफ पावर हो गई। वह सेंट्रलाइजेशन ऑफ पावर डेमोक्रेसी दे विच बड़ी घातक होंदी है, डेमोक्रेसी नूं जीवित रखन वास्ते भी और लोगों के मुद्दों नूं उजागर करन वास्ते भी। फिर तो यह होंदा है कि जो किसी ने कहता जिहड़ा टॉप दे उपर बैठा है, असी भेडा बकरियां मांगो उन्होंने फॉलो करी चलो, इस तरीके दे नाल पंजाब दे विच हो रहा है। तुसी इन्निया ज्यादा पीसीज या इन्निया ज्यादा संबोधन जिहड़े सीगे किसी चीफ मिनिस्टर ने नहीं देखे होने, जिन्हें करोना काल दे विच कैप्टन अमरिंदर सिंह दे देखे हैं, इसे तरीके दे नाल नैशनल लैवल से आप देखते हैं प्राइम मिनिस्टर दे, और असी फॉलो करी जा रहे हैं। क्वेश्चन करन दा मुद्दा ही जिहड़ा हैगा ना, मादा साडे अंदर एज ए पब्लिक एज ए सिटीजन भी खत्म होंदा जा रहा है, और जिहड़े पॉलिटिक्स दे विच है एमएलए है अपोजिशन वाले है उन्हां विच भी खत्म होंदा जा रहा है, जिहदी वजह करके सेंट्रलाइजेशन ऑफ पावर हो रही है। लोकतंत्र लई बहुत खतरनाक है। अजिंदर पाल जी, एक आखिरी सवाल तुहाडे तों लैणा चाहूंगा, मालिए ते माफिए चों ਕਿਹੜਾ ਸੰਕਟ ਹੈ ਕੈਪਟਨ ਅਮਰਿੰਦਰ ਸਿੰਘ ਨੇ ਅੱਜ ਲੰਚ ਕਰਾ ਕੇ ਖਤਮ ਕੀਤਾ, ਜਾਂ ਸੰਕਟ ਉਹ ਬਰਕਰਾਰ ਹੈਗਾ, ਸਿਰਫ ਇਹਨਾਂ ਨੂੰ ਇੱਕ ਲੰਚ ਕਰਾ ਕੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਭਾਈ ਮੈਂ ਆਪਦੇ ਪੋਲੀਟੀਕਲ ਬੰਦਿਆਂ ਨਾਲ ਹੈ, ਬਿਊਰੋਕਰੇਸੀ ਨਾਲ ਨਹੀਂ ਹੈਗਾ, ਕੀ ਦੱਸਣ ਦੀ ਕੋਸ਼ਿਸ਼ ਕੀਤੀ? ਮੈਨੂੰ ਇਹ ਲੱਗਦਾ ਵੀ ਇਹੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਪ੍ਰਦੇਸ਼ ਕਾਂਗਰਸ ਪ੍ਰੈਜ਼ੀਡੈਂਟ ਸੁਨੀਲ ਜਾਖੜ ਵੀ ਉਸੇ ਮੀਟਿੰਗ ਸੀਗੇ, ਵੀ ਜੇ ਕੋਈ MLA ਮਿਨਿਸਟਰ ਦੇ ਵਿੱਚ ਮਨਮੁਟਾਵ ਹੈ ਉਹ ਗਲਤ ਫਹਿਮੀ ਦੂਰ ਹੋ ਸਕੇ, ਨਥਿੰਗ ਐਲਸ, ਇਸ ਤੋਂ ਬਿਨਾਂ ਕੁਛ ਨਹੀਂ, ਸਿਰਫ ਗਲਤ ਫਹਿਮੀਆਂ ਦੂਰ ਕਰਨ ਲਈ ਮੇਰੇ ਖਿਆਲ ਮੁਤਾਬਕ ਇਹ ਲੰਚ ਡਿਪਲੋਮੇਸੀ ਸਾਡੀ ਮੀਟਿੰਗ ਸੀ। ਯਾਨੀ ਕਿ ਸ਼ਰਾਬ ਦੀ ਸਮਗਲਿੰਗ ਜਾਂ ਰਾਜਪੁਰਾ ਖੰਨਾ ਫੈਕਟਰੀਆਂ ਜਾਂ ਉਹਨਾਂ ਦੇ ਵਿਚਾਲੇ ਚੱਲਦਾ ਕਾਰੋਬਾਰ, ਇਸ ਤੋਂ ਇਲਾਵਾ ਕਰਫਿਊ ਦੌਰਾਨ ਸ਼ਰਾਬ ਵਿਕੀ ਹੈ, ਸ਼ਰਾਬ ਦੇ ਠੇਕੇਦਾਰਾਂ ਨੂੰ ਉਹਨਾਂ ਦੀ ਜਵਾਬਦੇਹੀ, ਸ਼ਰਾਬ ਦੇ ਉਦਯੋਗਪਤੀਆਂ ਦੀ ਉਹਨਾਂ ਦੀ ਕੋਈ ਜਵਾਬਦੇਹੀ ਜਾਂ ਉਹਨਾਂ ਦੇ ਵਿਚਾਲੇ ਕੋਈ ਕਨੈਕਸ਼ਨ, ਉਸ ਦੀ ਕੋਈ ਚਰਚਾ ਇਸ ਲੰਚ ਡਿਪਲੋਮੈਸੀ ਵਿੱਚ ਨਹੀਂ ਹੋਈ ਹੋਵੇਗੀ? ਜੇ ਹੋਈ ਵੀ ਹੋਈ ਤਾਂ ਖਾਨਾ ਪੂਰਤੀ ਹੋਈ ਹੋਊ, ਉਧਰੋਂ ਮੇਰੇ ਖਿਆਲ ਵਿੱਚ, ਮੈਨੂੰ ਜੋ ਮੇਰੇ ਸੋਰਸਿਸ ਵੀ ਕਹਿੰਦੇ ਨੇ ਵੀ ਚੀਫ ਮਿਨਿਸਟਰ ਨੇ ਵੀ ਤਸੱਲੀ ਕਰਾਤੀ ਆਪਦੇ ਤੌਰ ਤੇ, ਉਹਨੇ ਤੱਥ ਦੱਸਦੇ ਵੀ ਨਹੀਂ ਸਰਕਾਰ ਬਿਲਕੁਲ ਠੀਕ ਹੈ, ਸਰਕਾਰ ਨੇ ਆਹ ਕਾਰਵਾਈ ਕੀਤੀ ਹੈ, ਪੁਲਿਸ ਨੇ ਵੀ ਜੋ ਡਿਟੇਲ ਦਿੱਤੀ ਵੀ ਇੰਨੀ ਸ਼ਰਾਬ ਫੜ ਲਈ ਨੇ, ਫੈਕਟਰੀ ਫੜ ਲਈਆਂ ਨੇ, ਬੰਦੇ ਫੜ ਲਏ, ਖਾਨਾ ਪੂਰਤੀ ਜਿਹੜੀ ਆ ਉਹ ਲਿਪਾ ਪੋਚੀ ਜਿਹਨੂੰ ਕਹਿੰਦੇ ਆ ਉਹ ਤਕਰੀਬਨ ਹੋ ਹੀ ਗਈ। ਖਾਲਿਦ ਸਾਹਿਬ, ਆਖਰੀ ਕਮੈਂਟ ਸਰ ਤੁਹਾਡੇ, ਲਿਪਾ ਪੋਚੀ ਹੋਈ ਹੈ, ਇਸ ਤੋਂ ਇਲਾਵਾ ਕੁਛ ਨਹੀਂ ਹੋਈ, ਕੁਛ ਨਹੀਂ ਹੋਇਆ? ਦੇਖੋ ਇਹ ਪੋਲੀਟੀਕਲ ਮੈਨੇਜਮੈਂਟ ਹੈ, ਪੋਲੀਟੀਕਲ ਮੈਨੇਜਮੈਂਟ ਦੇ ਵਿੱਚ ਇੱਦਾਂ ਹੀ ਹੁੰਦਾ ਹੁੰਦਾ ਕਿ, ਕਿਉਂਕਿ ਦੇਖੋ ਬਿਲਕੁਲ ਸਹੀ ਗੱਲ ਇਹਨਾਂ ਨੇ ਕਹੀ ਹੈ ਕਿ ਚੀਫ ਸੈਕਟਰੀ ਨੂੰ ਨਹੀਂ ਬਦਲਿਆ ਜਾਣਾ, ਅਗਰ ਚੀਫ ਸੈਕਟਰੀ ਨੂੰ ਬਦਲਿਆ ਜਾਂਦਾ ਚੀਫ ਸੈਕਟਰੀ ਆਲਟਰ ਈਗੋ ਹੁੰਦਾ ਸੀਐਮ ਦਾ, ਅਗਰ ਚਾਰ ਮੰਤਰੀ ਉੱਠ ਕੇ ਚੀਫ ਸੈਕਟਰੀ ਨੂੰ ਬਦਲ ਦੇਣਗੇ ਤਾਂ ਚੀਫ ਮਿਨਿਸਟਰ ਦੀ ਈਗੋ ਉੱਪਰ ਵੀ ਉਹਦਾ ਉਹ ਪੈਂਦਾ ਕਿ ਨਹੀਂ ਜੀ ਇਹ ਨਹੀਂ ਹੋ ਸਕਦਾ, ਇਸ ਕਰਕੇ ਉਹਦਾ ਬੈਸਟ ਤਰੀਕਾ ਹੀ ਹੈ ਕਿ ਮਨ ਮੁਟਾਵ ਕਰਵਾ ਦਿਓ ਵਿੱਚ ਬੈਠ ਕੇ, ਕੋਈ ਨਹੀਂ ਯਾਰ ਉਹਦੇ 2 ਮਹੀਨੇ ਰਹਿੰਦੇ ਆ ਤੁਸੀਂ ਚੁੱਪ ਕਰੋ, ਕੌਨਫਲਿਕਟ ਆਫ ਇੰਟਰਸਟ ਕੋਈ ਨਹੀਂ ਹੈ, ਔਰ ਲੋਕ ਕਹਿੰਦੇ ਆ ਕਿ ਚਲੋ ਠੀਕ ਹੈ ਜੀ ਚੀਫ ਮਿਨਿਸਟਰ ਨੇ ਕਹਿ ਦਿੱਤਾ, ਕਿ ਅਗਲੇ ਨੂੰ ਇਹ ਪਤਾ ਹੈ ਕਿ ਚੀਫ ਮਿਨਿਸਟਰ ਪਾਵਰਫੁਲ ਹੈ, ਪਾਰਟੀ ਦੇ ਵਿੱਚ ਉਹਦਾ ਕੋਈ ਸਬਸਟੀਚਿਊਟ ਨਹੀਂ ਹੈ, ਇਸ ਕਰਕੇ ਚੀਫ ਮਿਨਿਸਟਰ ਦੀ ਗੱਲ ਅਲਟੀਮੇਟਲੀ ਵੀ ਮੰਨਣੀ ਪੈਣੀ ਹੈ ਅਗਰ ਤੁਸੀਂ ਕੈਬਨਿਟ ਦੇ ਵਿੱਚ ਬਣੇ ਰਹਿਣਾ। ਚਲੋ ਦਵਿੰਦਰਪਾਲ ਜੀ, ਇੱਕ ਆਖਰੀ ਜਿਹੜੀ ਗੱਲ ਤੁਸੀਂ ਪਹਿਲਾਂ ਕਹੀ ਸੀਗੀ ਉਹ ਫਿਰ ਦੁਹਰਾ ਦਿਓ, ਤੁਸੀਂ ਕਿਹਾ ਸੀਗਾ ਕੈਪਟਨ ਅਮਰਿੰਦਰ ਸਿੰਘ ਦੇ ਅੱਗੇ ਕੋਈ ਨਹੀਂ ਬੋਲ ਸਕਦਾ, ਇਹੀ ਹੈ ਫਾਈਨਲ? ਨਹੀਂ, ਮੈਨੂੰ ਲੱਗਦਾ ਵੀ ਕੈਪਟਨ ਅਮਰਿੰਦਰ ਸਿੰਘ ਦਾ ਨਾ ਔਰਾ ਵੱਡਾ ਹੈ, ਉਹ ਜੇ ਅਸੀਂ ਪੰਜਾਬ ਤੋਂ ਬਾਹਰ ਦੇਖੀਏ ਨੈਸ਼ਨਲ ਲੈਵਲ 'ਤੇ ਜਦੋਂ ਤੁਸੀਂ ਦਿੱਲੀ 'ਚ ਜਾਂ ਕਿਤੇ ਹੋਰ ਵੱਡੀ ਗੱਲ ਕਰਦੇ ਹੋ ਉਹ ਵੱਡਾ ਲੀਡਰ ਹੈ, ਫਿਰ ਖਾਸ ਕਰਕੇ ਜਦੋਂ ਅੰਮ੍ਰਿਤਸਰ ਦੀ ਜਿਹੜੀ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਅਰੁਣ ਜੇਤਲੀ ਨੂੰ ਹਰਾਉਣ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦਾ ਕੱਦ ਹੋਰ ਵੀ ਨੈਸ਼ਨਲ ਲੈਵਲ 'ਤੇ ਵਧਿਆ ਸੀ, ਇਸ ਕਰਕੇ ਕਾਂਗਰਸ ਪਾਰਟੀ ਕੋਲ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਸਬਸਟੀਚਿਊਟ ਵੀ ਹੈ ਨਹੀਂ, ਸਾਰੀਆਂ ਵਿਰੋਧਾਂ ਦੇ ਬਾਵਜੂਦ ਜਿੰਨਾ ਮਰਜ਼ੀ ਪਾਰਟੀ ਵਾਲੇ ਉੱਥੇ ਜਾ ਕੇ ਰੋਈ ਜਾਣ ਪਿੱਟੀ ਜਾਣ ਜੋ ਮਰਜ਼ੀ ਕਰੀ ਜਾਣ। ਚਲੋ ਬਹੁਤ ਧੰਨਵਾਦ ਦਵਿੰਦਰਪਾਲ, ਵਿਰੋਧ ਵੀ ਅੰਮ੍ਰਿਤਸਰ ਵਾਲੇ ਪਾਸੇ ਜ਼ਿਆਦਾ ਆ ਰਿਹਾ। ਖਾਲਿਦ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ, ਦਵਿੰਦਰਪਾਲ ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਬਹੁਤ ਬੇਬਾਕੀ ਨਾਲ ਦੋਨਾਂ ਨੇ ਰਾਏ ਰੱਖੀ ਹੈ, ਤੁਹਾਡਾ ਬਹੁਤ ਧੰਨਵਾਦ ਕਰਦਾ ਮੈਂ। ਜੇ ਵੀਡੀਓ ਕਾਨਫਰੰਸ ਦੇ ਜ਼ਰੀਏ ਬੈਠਕਾਂ ਹੁੰਦੀਆਂ ਨੇ ਅਤੇ ਵੀਡੀਓ ਕਾਨਫਰੰਸ ਤੋਂ ਬਾਅਦ ਜੇ ਲੰਚ ਡਿਪਲੋਮੈਸੀ ਕਰਨੀ ਪਈ ਹੈ, ਇਹਦਾ ਮਤਲਬ ਕੁਛ ਤਾਂ ਰੌਲਾ ਪਿਆ। ਪਰ ਉਸ ਰੌਲੇ ਦੇ ਵਿਚਾਲੇ ਜਿਹੜੀ ਗੱਲ ਇਹਨਾਂ ਨੇ ਕੀ ਹੈ ਕਿ
ਰਾਜਨੀਤੀ ਦੀ ਜਿਹੜੀ ਰੈਸਪੀ ਤਿਆਰ ਕੀਤੀ ਗਈ ਹੈ ਉਹਦੇ ਵਿੱਚ ਤੁਹਾਡੇ ਲਈ ਕੁਛ ਨਹੀਂ ਹੈਗਾ ਗਾ। ਇਹ ਬਹੁਤ ਘੱਟ ਡਿਬੇਟਸ ਵਿੱਚ ਇਹ ਚੀਜ਼ਾਂ ਸਾਫ਼ ਹੁੰਦੀਆਂ, ਪਰ ਇੱਥੋਂ ਇਹ ਸਾਫ਼ ਹੋ ਰਹੀ ਹੈ ਤੁਹਾਡੇ ਲਈ ਕੁਛ ਨਹੀਂ ਹੈਗਾ ਗਾ। ਜਿਹੜੀ ਸਮਗਲਿੰਗ ਹੋ ਰਹੀ ਹੈ, ਜਿਹੜਾ ਮਾਫੀਆ ਜ਼ਿੰਦਾ ਹੈਗਾ, ਉਸ ਨੂੰ ਰੋਕਣ ਲਈ ਕੋਈ ਨੀਤੀ ਫਿਲਹਾਲ ਸਾਡੇ ਸਾਹਮਣੇ ਨਹੀਂ ਆਏਗੀ। ਜਦੋਂ ਆ ਗਈ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਫਿਲਹਾਲ ਹੁਣ ਲੀਪਾ ਪੋਤੀ ਕੀਤੀ ਗਈ ਹੈ, ਇਹ ਪੈਨਲ ਇਹ ਡਿਸਾਈਡ ਕਰ ਰਿਹਾ, ਇਹ ਪੈਨਲ ਇਹ ਦੱਸ ਰਿਹਾ, ਅਤੇ ਤੁਹਾਡੇ ਸਾਹਮਣੇ ਵੀ ਇਹ ਸਭ ਕੁਛ ਕੁਝ ਦਿਨਾਂ ਵਿੱਚ ਆ ਜਾਵੇਗਾ, ਪਰ ਇਹ ਪੈਨਲ ਅੱਜ ਹੀ ਦੱਸ ਰਿਹਾ। ਬਹੁਤ ਧੰਨਵਾਦ ਤੁਹਾਡਾ।